मैं हाँ बलिंदर सिंह गुरमानी ते तुसी वेख रहे हो साडा खास प्रोग्राम नजरिया। किसी भी इंसान की जिंदगी का सब तो हसीन पल हुंदा जो अपना हम सफर चुनता है अते उसका हमेशा उसका साथ देने का वचन भी लैंदा है। व्याह हुंदा, रिश्तेदार वधाइयां दिंदे ने, मस्ती विच नचदे ने, टपदे ने, व्याह दीआं रौणकां दा हर कोई मजा लैंदा है। हर कोई व्याह तो कई कई दिन बाद तक भी मुबारकबाद देने लई फोन करदे रहिंदे ने। नवी जिंदगी किस तरह नाल जीउणी है इस बारे भी नवे जोड़े नूं सलाहां दित्तियां जांदियां ने, पर यह खुशी उस समय घट हो जाती है या फिर इंज कह लो कि मजाक का कारण बन जाती है जदों यह पता चलता है कि जोड़े विच मुंडा कुड़ी शामिल नहीं बल्कि कुड़ी नाल कुड़ी फेरे लै रही सी या फिर मुंडे नाल मुंडा। जी हाँ, अज असी एक खास विषय से गल कर रहे हैं और एक अजिहे विषय से गल कर जा रहे हैं जिस बारे गल करन विच हर कोई गुरेज करता है, जेकर गल्लां होंदियां भी ने तां सिर्फ मजाक बन के रह जांदियां ने। कोई इस नवा युग कहता है, कोई इस बहुत ही गलत करार दिता है, इस नाल गलत रिवाज पैदा होने ये कहा जाता है। जी हाँ, इससे हर एक शख्स का अपना अपना नजरिया। अज असी प्रोग्राम नजरिया की जानने की कोशिश करांगे कि आखिर लेसबियन मैरिज या फिर गे मैरिज के की पहलू ने, किस तरह का असर इसका समाज से पै रहा है, क्योंकि ये जो बराबरी की लड़ाई है कुछ लोगों के लिए इसके की मायने ने। जी हाँ, असी अज गल करांगे समलिंगी रिश्तों की, फिर सिख समाज में इन्हां रिश्तों के की मुल पै रहे हैं अज, उस बारे भी जाणांगे। अज साडे नाल खास मेहमान जुड़नगे अते उहनां दा नजरिया इस बारे दसांगे, पर अगे वधण तों पहलां तुहानूं दस दईए कि यह नजरिया इसलिए भी जरूरी है क्योंकि अमेरिका के सैक्रामेंटो विच रहिंदे दो सिख परिवारों के मुंडिया वालों एक दूजे नाल कुछ दिन पहला ही विआह रचाया गया। रिश्तेदारां ने खुशी विच भंगड़े भी पाए अते फिर बकायदा श्री गुरु ग्रंथ साहिब जी की हजूरी विच इन्हां ने विआह दीआं रस्मां नूं अंजाम भी दित्ता। सवाल हुण यह भी पैदा होंदा कि जे कानून ने समलिंगी विआह की इजाजत दित्ती भी है तां कि सिख रीति रिवाजां नाल अजिहे विआह करवाए जा सकते ने। श्री गुरु ग्रंथ साहिब जी विच दर्ज गुरु की बाणी नूं समझण वाले अते फिर समझाउण वाले इस बारे अपनी की राय रखते ने, यह जान लैना भी बेहद जरूरी हो जाता है। सो इसे विषय ते अज नजरिया रखण लई मेरे नाल वख-वख मेहमान मौजूद ने, अपने अपने खिते विच इन्हां दी इक मकबूलीयत शख्सियत ने, यह अपने अपने खेते विच और एक एक करके इन्हों का तारुफ मैं थोड़े न करवा देना। सब तो पहला तो साढ़े नाल कैनेडा तो सरी तो जुड़े हुए हैं डॉक्टर प्रगट सिंह भुरजी साहब, जो कि डॉक्टर भी ने, सिख स्कॉलर भी ने। भुरजी साहब बहुत बहुत स्वागत प्रोग्राम नजरिया में जुड़न के लिए। इस तो अलावा मेरे नाल जुड़े हुए हैं सैन होजे कैलीफोर्निया तो खालसा स्कूल के प्रिंसीपल पुष्पिंदर कौर जी। पुष्पिंदर कौर जी, आप जी का भी बहुत बहुत स्वागत प्रोग्राम नजरिया विच। नाल ही मेरे नाल जुड़े हुए हैं बरजिंदर सिंह परवाना साहब, जो कि प्रेजिडेंट ने दमदमी टकसाल जत्था राजपुरा तो साडे नाल जुड़े हुए हैं। बहुत बहुत स्वागत बरजिंदर सिंह परवाना साहब। अते नाल ही साडे नाल जुड़े हुए हैं कथावाचक टलो गुरुद्वारा साहब कैलीफोर्निया तो सरदार बचित्र सिंह जी। बचित्र सिंह जी, आप जी का भी बहुत बहुत स्वागत। सो वख-वख तरह नाल मैं तुहाडे नाल पहला भी गल्लां बातां कीतियां ने, पर अज जो गलबात असीं करांगे एक बहुत ही खास विषय, नाजुक विषय, और मैं चाहांगा सब तो पहला तो एक एक करके तुसीं अपना नजरिया इस विषय से जरूर रखो, क्योंकि मैं कोई सनसनी नहीं फैलाना चाहता इस प्रोग्राम नजरिया के जरिए। सिर्फ एक नजरिया पेश करना चाहना कि अज के समाज में समलिंगी रिश्तों को किस नजर न वेख्या जा रहा है या किस नजर न वेखण की जरूरत है और सिख समाज में समलिंगी रिश्तों की की थां है। सब तो पहला तो डॉक्टर भुरजी साहब मैं तुहाडे तों जानना चाहांगा तुहाडा नजरिया। बहुत बहुत धन्यवाद सारे नूं, सत श्री अकाल, नमस्ते, सलाम, आदाब, वाहिगुरु जी का खालसा, वाहिगुरु जी की फतेह। जिहड़ी मैडिकल परस्पेक्टिव इहदे विच हैगी आ भी काफ़ी लोग समझते भी ये कोई मानसिक रोग आ, भी कोई हॉर्मोन की घट वध आ, यह बिल्कुल गलत धारणा हैगी आ। यह जो भी समलिंगी रिलेशनशिप च इनवॉल्व होंगे आ, भावें वह लैसबियन आ, गे आ, क्वेरी आ, ट्रांसजेंडर हैगे आ या बायोसैक्शुअल, वह बिल्कुल नॉर्मल हैल्दी इंसान ने, बट उन्हां दी अपनी प्रेफरेंशियल चॉइस हैगी आ। जिदा एक कहावत हैगी है भी साडा कोई हक नहीं बनता भी किसी के बैडरूम दे विच की चल रहा, उन्हां दा अपना परसनल मामला हैगा। हुण जिहड़ी स्टैटिस्टिक्स ये शो करती है भी 3.5% आवाम जिहड़ा हैगा अपने आप नूं डिकलेयर करता भी मैं गे या लैसबियन हैगा। सो ये तो वह बंदे जिन्हां ने डिकलेयर कर दिता, बट इंसीडेंस इस तो ज़्यादा हो सकता। अगर आप अमेरिका की पॉपुलेशन फड़ लीए तो 9 to 10 million होणगे, कैनेडा की फड़ लीए तो 1 million के लागे जागे, और जिहड़ा सिख पॉपुलेशन ऑल ओवर द वर्ल्ड है 30 million के लग गया, तो अंदाजे दे नाल करीबन 1 million सिख भी हो सकते हैं। हुण गल ये हैगी है भी
ਇਹਨਾਂ ਦੀ ਕੋਈ ਬ੍ਰੇਨ ਵਾਸ਼ ਨਹੀਂ ਹੋਈ, ਇਹਨਾਂ ਨੂੰ ਕੋਈ ਥੈਰੇਪੀ ਦੀ ਲੋੜ ਨਹੀਂ ਆ, ਇਹ ਕੋਈ ਹਿੱਲੇ ਹੋਏ ਇਨਸਾਨ ਨਹੀਂ ਹੈਗੇ ਆ, ਇਹਨਾਂ ਦੀ ਆਪਣੀ ਪਰਸਨਲ ਚੋਇਸ ਹੋਰ। ਅਗਰ ਆਪਾਂ ਨੇਚਰ 'ਚ ਵੀ ਦੇਖੀਏ ਤਾਂ ਐਨੀਮਲ ਕਿੰਗਡਮ 'ਚ ਵੀ ਇੱਦਾਂ ਪਾਇਆ ਜਾਂਦਾ। ਦੂਜੀ ਗੱਲ ਇਹ ਜੀ ਹੈਗੀ ਆ ਵੀ ਅਗਰ ਹੁਣ ਜਿਹੜੇ ਦੋ ਮੁੰਡਿਆਂ ਨੇ ਆਨੰਦ ਕਾਰਜ ਦੀ ਰਸਮ ਚਾਰ ਫੇਰੇ ਵੀ ਲਿੱਤੇ ਆ, ਉਹਨਾਂ ਦਾ ਆਪਸ ਦੇ ਵਿੱਚ ਉਹਨਾਂ ਦੀ ਮੈਂਟਲ ਜਿਹੜੀ ਹੈਗੀ ਆ ਤਾਲਮੇਲ, ਆਤਮਿਕ ਤਾਲਮੇਲ, ਸਰੀਰਿਕ, ਚਲੋ ਜੋ ਵੀ ਉਹਨਾਂ ਦਾ ਆਪਣਾ ਹੈਗਾ, ਸੋ ਇਹਦੇ ਵਿੱਚ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਔਰ 1969 'ਚ ਕੈਨੇਡਾ ਦੇ ਉਹ ਮੁੱਢਲੀ ਕੰਟਰੀ ਸੀ ਜਿਨ੍ਹਾਂ ਨੇ ਇਹਨੂੰ ਲੀਗਲਾਈਜ਼ ਕੀਤਾ, ਉਸ ਤੋਂ 50 ਸਾਲ ਪਹਿਲਾਂ ਹਿੰਦੁਸਤਾਨ 'ਚ ਕੁਛ ਵਰੇ ਪਹਿਲਾਂ ਹੋਇਆ, ਬਾਕੀ ਕੰਟਰੀਜ਼ 'ਚ ਵੀ ਹੈਗਾ। ਸੋ ਸਾਨੂੰ ਉਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ, ਕਿਉਂਕਿ ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਾ ਬੁੱਕ ਜਾ ਕੌਣ ਭਲੇ ਕੋ ਮੰਦੇ। ਉਹ ਬਿਲਕੁਲ ਠੀਕ ਨੇ, ਦਰੁਸਤ ਨੇ। ਐਕਚੁਅਲੀ ਮੈਂ ਜਦੋਂ BC ਚਿਲਡਰਨਸ ਹੋਸਪਿਟਲ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ, ਮੈਂ ਅੱਜ ਤੋਂ 25 ਸਾਲ ਪਹਿਲਾਂ ਟ੍ਰੇਨਿੰਗ ਲੈਂਦਾ ਸੀ, ਮੇਰੇ ਦੋ ਪ੍ਰੋਫੈਸਰ ਵੀ ਗਏ ਸਨ, ਔਰ ਇੰਨੇ ਅੱਛੇ ਸੀ, ਇੰਨੇ ਨਾਈਸ ਸੀ, ਉਹਨਾਂ ਦਾ ਸੁਭਾਅ ਇੰਨਾ ਚੰਗਾ ਸੀ, ਦੇ ਵਰ ਇੰਟੈਲੀਜੈਂਟ, ਦੇ ਵਰ ਪ੍ਰੋਫੈਸਰਸ, ਔਰ ਉਹਨਾਂ ਨੇ ਇੰਨੇ ਸੋਹਣੇ ਸੋਹਣੇ ਮੇਰੇ ਵਰਗੇ ਔਰ ਹੋਰ ਸਾਰੇ ਸਪੈਸ਼ਲਿਸਟ ਨੂੰ ਸਕਿੱਲਸ ਦਿੱਤੇ। ਸੋ ਮੇਰੇ ਹਿਸਾਬ ਦੇ ਨਾਲ ਸਾਨੂੰ ਹੁਣ, ਮੈਨੂੰ ਪਤਾ ਵੀ ਥੋੜ੍ਹਾ ਜਿਹਾ ਅਸੀਂ ਕੰਜ਼ਰਵੇਟਿਵ ਹੈਗੇ ਇਸ ਮਾਮਲੇ ਦੇ ਵਿੱਚ, ਸੋ ਸਾਨੂੰ ਥੋੜ੍ਹਾ ਜਿਹਾ ਓਪਨ ਮਾਈਂਡਡ, ਜਿੱਦਾਂ ਆਊਟ ਆਫ ਬਾਕਸ ਥਿੰਕ ਕਰਨਾ ਚਾਹੀਦਾ। ਔਰ ਮੇਰੀ ਗੁਜ਼ਾਰਿਸ਼ ਵੀ ਹੋਏਗੀ ਜਥੇਦਾਰ ਅਕਾਲ ਤਖਤ ਮਾਨਯੋਗ ਸਿੰਘ ਸਾਹਿਬ, ਹਰਜੀਤ ਸਿੰਘ ਜੀ, ਉਹਨਾਂ ਨੂੰ ਵੀ ਇਹਨੂੰ ਰਿਵਿਊ ਕੀਤਾ ਜਾਵੇ 6 ਸਕਾਲਰਸ ਨੂੰ ਲੈ ਕੇ। ਮੈਨੂੰ ਪਤਾ ਇਟਸ ਅ ਵੈਰੀ ਚੈਲੰਜਿੰਗ ਸਿਚੁਏਸ਼ਨ, ਬਟ ਜਿਉਂ ਜਿਉਂ ਵਕਤ ਚੱਲਦਾ ਉਸ ਹਿਸਾਬ ਦੇ ਨਾਲ ਸਾਨੂੰ ਨਾਲ ਨਾਲ ਚੱਲਣਾ ਚਾਹੀਦਾ। ਠੀਕ ਹੈ, ਇਹ ਤੁਹਾਡਾ ਹੈਗਾ ਰਿਵਿਊ ਔਰ ਇੱਕ ਤੁਹਾਡਾ ਨਜ਼ਰੀਆ ਹੈਗਾ। ਬਲਜਿੰਦਰ ਸਿੰਘ ਪਰਵਾਨਾ ਸਾਹਿਬ, ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗਾ, ਕਿਉਂਕਿ ਜਿਵੇਂ ਡਾਕਟਰ ਪ੍ਰਗਟ ਸਿੰਘ ਜੀ ਨੇ ਕਿਹਾ ਕਿ ਹਰ ਇਨਸਾਨ ਨੂੰ ਇੱਕ ਖੁੱਲੀ ਛੂਟ ਹੈਗੀ ਹੈ, ਆਜ਼ਾਦੀ ਨਾਲ ਜਿਉਣ ਦੀ ਛੂਟ ਹੈਗੀ ਹੈ, ਪਰ ਜੇਕਰ ਅਸੀਂ ਵੱਖ ਵੱਖ ਭਾਈਚਾਰਿਆਂ ਮਜ਼ਹਬਾਂ ਵਿੱਚ ਸਮਲਿੰਗੀ ਰਿਸ਼ਤਿਆਂ ਨੂੰ ਵੱਖ ਵੱਖ ਢੰਗ ਤਰੀਕਿਆਂ ਨਾਲ ਵੇਖਿਆ ਜਾ ਰਿਹਾ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਸਿੱਖ ਸਮਾਜ ਵਿੱਚ ਸਮਲਿੰਗੀ ਰਿਸ਼ਤਿਆਂ ਦੀ ਕੋਈ ਥਾਂ ਹੈ ਜਾਂ ਨਹੀਂ? ਪਰਵਾਨਾ ਸਾਹਿਬ, ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ। ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਪ੍ਰਗਟ ਸਿੰਘ ਜੀ ਹਰਾਂ ਨੇ ਆਪਣੇ ਵਿਚਾਰ ਰੱਖੇ ਨੇ, ਬਿਕੋਜ਼ ਇਜ਼ ਲਿਵਿੰਗ ਇਨ ਅਮੈਰੀਕਾ ਅਤੇ ਉੱਥੇ ਸਟੱਡੀ ਵੀ ਕੀਤੀ ਇਹਨਾਂ ਨੇ, ਪੜ੍ਹੇ ਵੀ ਨੇ। ਸੋ ਉੱਥੋਂ ਦੇ ਮੁਤਾਬਕ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਜੋ ਇਹ ਬੋਲ ਰਹੇ ਨੇ, ਇਹਨਾਂ ਦੇ ਮੁਤਾਬਕ ਉਹ ਸਹੀ ਆ, ਇਹਨਾਂ ਦੇ ਕਾਨੂੰਨ ਦੇ ਮੁਤਾਬਕ। ਪਰ ਮੈਂ ਦੱਸਣਾ ਚਾਹਾਂਗਾ ਵੀ ਜਦੋਂ ਸਮਲਿੰਗੀ ਵਿਆਹ ਦੀ ਗੱਲ ਕਰਦੇ ਹਾਂ ਜਾਂ ਗੇ ਜਾਂ ਲੈਸਬੀਨ ਦੀ ਗੱਲ ਕਰਦੇ ਹਾਂ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਵੀ ਰਿਸਪੈਕਟ ਰਿਸਪੈਕਟ ਦੇਣੀ ਚਾਹੀਦੀ ਆ, ਤੇ ਮੈਂ ਇੱਕ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਰਿਸਪੈਕਟ ਜਿਹੜੀ ਆ ਹਰੇਕ ਧਰਮ ਦੇ ਵਿੱਚ, ਹਰੇਕ ਜਗ੍ਹਾ, ਸਭ ਪਾਸੇ ਸਭ ਨੂੰ ਰਿਸਪੈਕਟ ਜਿਹੜੀ ਆ ਹੁਣ ਮਿਲਣੀ ਸ਼ੁਰੂ ਹੋ ਗਈ ਆ। ਹਾਂ, ਅੱਜ ਤੋਂ ਕੁਝ ਸਮਾਂ ਪਹਿਲਾਂ ਇਹ ਸੀਗਾ ਵੀ ਗੇ ਨੂੰ ਜਾਂ ਲੈਸਬੀ ਨੂੰ ਰਿਸਪੈਕਟ ਨਹੀਂ ਸੀ ਮਿਲਦੀ, ਪਰ ਹੁਣ ਮਿਲਦੀ ਆ। ਇਹਨਾਂ ਵਾਸਤੇ ਕਾਨੂੰਨ ਵੱਖਰੇ ਬਣ ਚੁੱਕੇ ਨੇ, ਜਦੋਂ ਪਹਿਲਾਂ ਅੱਜ ਇੰਡੀਆ ਦੇ ਵਿੱਚ ਵੀ ਪਰਫੋਰਮਾ ਵੇਖੀ ਆ, ਉਹਦੇ ਤੇ ਵੀ ਹੁਣ ਆ ਜਾਂਦਾ ਵੀ ਤੁਸੀਂ ਕੀ ਹੋ, ਮਰਦ ਹੋ, ਇਸਤਰੀ ਹੋ, ਜਾਂ ਤੁਸੀਂ ਗੇ ਹੋ, ਲੈਸਬੀਨ, ਜੋ ਵੀ ਹੈਗਾ ਉਹ ਪਰਫੋਰਮਾ ਵੀ ਆ ਗਿਆ। ਪਰ ਜਦੋਂ ਡਾਕਟਰ ਸਾਹਿਬ ਗੱਲ ਕਰਦੇ ਨੇ ਵੀ ਖੁੱਲ੍ਹ ਦੇਣੀ ਚਾਹੀਦੀ ਆ ਆਪਣੀ ਜ਼ਿੰਦਗੀ ਨੂੰ, ਆਜ਼ਾਦੀ ਨੂੰ ਜਿਉਣ ਦੀ, ਤੇ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਨਾ ਚਾਹਾਂ, ਡਾਕਟਰ ਸਾਹਿਬ ਵੀ ਆਜ਼ਾਦੀ ਨਾਲ ਜ਼ਿੰਦਗੀ ਜੀਣ ਨੂੰ ਤਾਂ ਕਿਸੇ ਨੇ ਰੋਕਿਆ ਹੀ ਨਹੀਂ ਨਾ, ਕਿਸੇ ਦੀ ਜਿਹੜੀ ਜ਼ਿੰਦਗੀ ਉਹਨੂੰ ਕੋਈ ਰੋਕ ਨਹੀਂ ਸਕਦਾ। ਪਰ ਜਦੋਂ ਆਪਾਂ ਕਿਸੇ ਚੀਜ਼ ਨੂੰ ਧਰਮ ਨੂੰ ਨਾਲ ਲੈ ਕੇ ਚੱਲਦੇ ਹਾਂ, ਤਾਂ ਜਦੋਂ ਅਸੀਂ ਆਪਣੇ ਸੰਸਕਾਰਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਜਦੋਂ ਅਸੀਂ ਆਪਣੇ ਰੀਤੀ ਰਿਵਾਜ਼ਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਤੇ ਉੱਥੇ ਕਿਤੇ ਨਾ ਕਿਤੇ ਆ ਕੇ ਇਹਨਾਂ ਗੱਲਾਂ ਦੇ ਨਾਲ ਜਿਹੜਾ ਟਕਰਾਅ ਜਿਹੜਾ ਉਹ ਜ਼ਰੂਰ ਪੈਦਾ ਹੋਏਗਾ। ਡਾਕਟਰ ਸਾਹਿਬ ਨੇ ਕਿਹਾ ਵੀ ਕਾਨੂੰਨ ਬਣ ਗਿਆ, ਦੇਖੋ ਕਾਨੂੰਨ ਬਣਾ ਤਾ ਬਣਾਉਣ ਵਾਲਿਆਂ ਨੇ, ਅਮੈਰੀਕਾ 'ਚ ਕਿੰਨੇ ਸਾਲ ਪਹਿਲਾਂ ਬਣ ਗਿਆ, ਇੰਡੀਆ 'ਚ ਭਾਵੇਂ ਹੁਣ ਆਇਆ, ਕਈ ਦੇਸ਼ਾਂ ਵਿੱਚ ਇਹ ਅਜੇ ਵੀ ਮੇਰੇ ਖਿਆਲ 'ਚ ਲਾਗੂ ਨਹੀਂ ਹੋਇਆ ਹੋਏਗਾ ਉਹਨਾਂ ਦੇ ਧਰਮ ਦੇ ਮੁਤਾਬਕ। ਸੋ ਜੇ ਧਰਮ ਦੇ ਮੁਤਾਬਕ ਅਸੀਂ ਇਹਨੂੰ ਲੈ ਕੇ ਚੱਲੀਏ, ਤਾਂ ਜੋ ਇਹ ਦੋ ਨੌਜਵਾਨਾਂ ਨੇ ਅਮੈਰੀਕਾ ਦੇ ਵਿੱਚ ਵਿਆਹ ਕਰਵਾਇਆ, ਕੁਰਸੀਆਂ ਬਰਾਬਰ ਲੱਗੀਆਂ ਨੇ, ਗੁਰੂ ਸਾਹਿਬ ਦੇ ਸਰੂਪ ਪਏ ਨੇ, ਗੱਦੇ ਤੇ ਸਾਹਮਣੇ ਬੈਠੇ ਹੋਏ ਨੇ, ਅਸੀਂ ਇਹਨਾਂ ਨੂੰ ਵਿਆਹ ਕਰਾਉਣ ਤੋਂ ਨਹੀਂ ਰੋਕਦੇ। ਇਹਨਾਂ ਨੂੰ ਜੇ ਕਾਨੂੰਨ ਨੇ ਆਗਿਆ ਦਿੱਤੀ ਆ ਤਾਂ ਕਾਨੂੰਨ ਦੇ ਮੁਤਾਬਕ ਕੋਰਟ ਮੈਰਿਜ 'ਚ ਕਰਾਉਣ, ਆਪਣਾ ਕੋਰਟ ਵਿੱਚ ਜਾਣ। ਪਰ ਇਹ ਧਰਮ ਦੀਆਂ ਧੱਜੀਆਂ ਕਿਉਂ ਉਡਾ ਰਹੇ ਨੇ? ਕਿਉਂਕਿ ਜਦੋਂ ਅਸੀਂ ਦੇਖੋ ਬਾਣੀ ਵਿੱਚ ਗੱਲ ਕਰਦੇ ਹਾਂ, ਧਨ ਫਿਰ ਇਹ ਨਾ ਆਖੀ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧਨ ਫਿਰ ਕਹੀਆ ਸੋਏ, ਬੜੇ ਪ੍ਰਮਾਣ ਬਾਣੀ ਦੇ ਵਿੱਚ ਨੇ। ਜਦੋਂ ਆਪਾਂ ਹੁਣ ਵਿਆਹ ਤਾਂ ਕਰਵਾ ਲਏ ਇਹਨਾਂ ਨੇ, ਦੇਖੋ ਜਦੋਂ ਵਿਵਾਹ ਸ਼ਬਦ ਦੀ ਪਰਿਭਾਸ਼ਾ ਭੁਲਿੰਦਰ ਸਿੰਘ ਜੀ ਸਭ ਦੇ ਆ ਨਾ, ਵੇ ਵਾਹ, ਭਾਵੇਂ ਸੰਸਕ੍ਰਿਤ ਭਾਸ਼ਾ ਵਿੱਚੋਂ ਇਹਦੇ ਕਈ ਨਾਮ ਨੇ, ਵਿਵਾਹ ਵੀ ਕਹਿ ਦਿੰਦੇ ਨੇ, ਉਦਵਾ, ਨਿਕਾਹ, ਮੈਰਿਜ, ਸ਼ਾਦੀ,
ਤੇ ਬੜੇ ਇਹਦੇ ਨਾਮ ਜਿਹੜੇ ਆਨੰਦ ਕਾਰਜ ਆਪਾਂ ਗੁਰਸਿੱਖਾਂ 'ਚ ਕਹਿ ਦਿੰਦੇ ਹਾਂ, ਇਹਦਾ ਮਤਲਬ ਹੈ ਵਿਸ਼ੇਸ਼ ਕਰਕੇ ਲੈ ਜਾਣ ਦੀ ਕਿਰਿਆ ਜਾਂ ਵਿਸ਼ੇਸ਼ ਕਰਕੇ ਤੋੜਨ ਦੀ ਕਿਰਿਆ। ਤੋੜਨਾ ਕੀ ਹੈ ਵੀ ਕੁੜੀ ਨੂੰ ਕੁੜੀ ਵਾਲੇ ਘਰੋਂ ਤੋੜ ਕੇ ਦੂਜੇ ਘਰ ਦੇ ਨਾਲ ਜੋੜ ਦੇਣਾ, ਉਹਨੂੰ ਵਿਵਾਹ ਵਿਆਹ ਕਿਹਾ ਜਾਂਦਾ ਹੈ। ਤੇ ਇਹ ਸ਼ਬਦ ਗੁਰਬਾਣੀ ਵਿੱਚ ਵੀ ਕਈ ਵਾਰ ਆਇਆ। ਪਰ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਕੁਦਰਤ ਦੀ, ਕੁਦਰਤ ਦੇ ਨਿਯਮਾਂ ਦੀ, ਹੁਣ ਕਹਿੰਦੇ ਵੀ ਟਰਾਂਸਜੈਂਡਰ, ਦੇਖੋ ਪਰਮੇਸ਼ਰ ਨੇ ਜਿਵੇਂ ਦਾ ਪੈਦਾ ਕੀਤਾ, ਅਕਾਲ ਪੁਰਖ ਨੇ ਜਿਵੇਂ ਦਾ ਪੈਦਾ ਕੀਤਾ ਹੈ, ਮਨੁੱਖ ਨੂੰ ਉਸ ਅਨੁਸਾਰ ਜਿਹੜਾ ਉਸ ਅਨੁਸਾਰ ਜ਼ਿੰਦਗੀ ਜੀਣੀ ਚਾਹੀਦੀ ਆ। ਹਾਂ, ਜੇਕਰ ਕੋਈ ਕੁਦਰਤੀ ਤੌਰ ਤੇ ਲੈਸਬੀਨ ਹੈ, ਗੇ ਹੈ, ਤੇ ਉਹਨੂੰ ਆਪਣੀ ਜ਼ਿੰਦਗੀ ਜਿਹੜੀ ਜੀਵੇ। ਪਰ ਜਿਹੜੇ ਆਪਰੇਟ ਕਰਾ ਕੇ ਆਪਣਾ ਮਤਲਬ ਆਪਣਾ ਜੈਂਡਰ ਬਦਲ ਰਹੇ ਨੇ, ਉਹ ਕੁਦਰਤ ਨਾਲ ਤਾਂ ਫਿਰ ਖਿਲਵਾੜ ਹੀ ਕਰ ਰਹੇ ਨੇ ਨਾ ਆਪਣੇ ਸਰੀਰ ਦੇ ਨਾਲ, ਜੋ ਪਰਮੇਸ਼ਰ ਨੇ ਬਣਾ ਕੇ ਭੇਜਿਆ, ਜੋ ਅਕਾਲ ਪੁਰਖ ਨੇ ਬਣਾ ਕੇ ਭੇਜਿਆ, ਉਹ ਤੇ ਅਕਾਲ ਪੁਰਖ ਦੇ ਨਿਯਮਾਂ ਦੀ ਲੰਘਣਾ ਕਰ ਦਿੱਤੀ ਨਾ। ਹੁਣ ਵਿਆਹ ਕਰਾ ਲਿਆ, ਸ੍ਰਿਸ਼ਟੀ ਨੂੰ ਜਦੋਂ ਦੇਖੋ ਵਧਾਇਆ ਜਾਂਦਾ ਨਾ ਪਲਿੰਦਰ ਜੀ, ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਉਹ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਸਤੇ ਮਾਂ ਨੂੰ ਭੇਜਦਾ ਹੈ। ਹੁਣ ਇਹਨਾਂ ਦੋਨਾਂ ਨੇ ਆਪਸ 'ਚ ਵਿਆਹ ਤੇ ਕਰਾ ਲਿਆ, ਪਰ ਜਦੋਂ ਬੱਚਾ, ਕਿਉਂਕਿ ਮਾਂ ਜਦੋਂ ਗੁਰਬਾਣੀ ਪੜ੍ਹਦੇ ਆ ਤੇ ਮਾਂ ਬਾਪ ਜਦੋਂ ਕਹਿੰਦੇ ਬਿਨ ਪੂਤ ਨਾ ਹੋਈ, ਵੀ ਮਾਂ ਬਾਪ ਤੋਂ ਬਿਨਾਂ ਜਿਹੜਾ ਔਲਾਦ ਹੈ ਉਹ ਪੈਦਾ ਨਹੀਂ ਹੋ ਸਕਦੀ, ਕਿਉਂਕਿ ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਇਹ ਮਾਂ ਦੇ ਪਿਤਾ ਦੇ ਬਿੰਦ ਤੋਂ ਤੇ ਮਾਂ ਦੀ ਰਕਤ ਦੇ ਸੁਮੇਲ ਤੋਂ ਜਿਹੜਾ ਅੱਗੇ ਬੱਚਾ ਹੈ ਉਹਦਾ ਜਨਮ ਹੁੰਦਾ ਹੈ। ਕਿ ਇਹ ਜਿਹੜੇ ਦੋਵੇਂ ਵੀਰਾਂ ਨੇ ਆਪਸ, ਹੁਣ ਮੈਨੂੰ ਇਹ ਨਹੀਂ ਪਤਾ ਇਹਦੇ 'ਚ ਮੈਂ ਭੈਣ ਕਿਹਨੂੰ ਕਹਾਂ ਤੇ ਮੈਂ ਵੀਰ ਕਿਹਨੂੰ ਕਹਾਂ, ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਘਰ ਵਾਲੀ ਕਿਹੜੀ ਹੈ ਜਾਂ ਘਰ ਵਾਲਾ ਕਿਹੜਾ। ਹੁਣ ਦੋਨੇ ਹੁਣ ਭਰਾ ਨੇ, ਹੁਣ ਰਿਸ਼ਤਾ ਤਾਂ ਸਮਝ ਨਹੀਂ ਨਾ ਆ ਰਿਹਾ, ਹੁਣ ਔਲਾਦ ਕਿਵੇਂ ਪੈਦਾ ਕਰਨਗੇ? ਸ੍ਰਿਸ਼ਟੀ ਦਾ ਵਾਅਦਾ ਕਾਨੂੰਨ। ਠੀਕ ਹੈ ਬਰਜਿੰਦਰ ਜੀ, ਬਰਜਿੰਦਰ ਜੀ ਮੈਂ ਉਸ ਤੇ ਵੀ ਆਵਾਂਗਾ, ਪਹਿਲਾਂ ਇੱਕ ਇੱਕ ਵਾਰੀ ਮੈਂ ਚਾਹੁੰਦਾ ਕਿ ਸਾਰੇ ਆਪਣੇ ਨਜ਼ਰੀਆ ਪੇਸ਼ ਕਰਨ। ਪੁਸ਼ਪਿੰਦਰ ਕੌਰ ਜੀ, ਹੁਣ ਤੁਹਾਡੀ ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਕੀ ਸੋਚ ਰਹੇ ਹੋ ਸਮਲਿੰਗੀ ਰਿਸ਼ਤਿਆਂ ਨੂੰ ਔਰ ਸਿੱਖ ਸਮਾਜ ਦੇ ਵਿੱਚ ਸਮਲਿੰਗੀ ਰਿਸ਼ਤਿਆਂ ਨੂੰ, ਤੁਹਾਡਾ ਨਜ਼ਰੀਆ। ਬਾਈ ਜੀ ਖਾਲਸਾ, ਬਾਈ ਜੀ ਕੀ ਫਤਿਹ। ਬਰਜਿੰਦਰ ਪਾਜੀ ਨੇ ਬੜੀ ਅੱਛੀ ਗੱਲ ਕੀਤੀ ਰੀਤੀ ਰਿਵਾਜ਼ਾਂ ਬਾਰੇ। ਜੇ ਅਸੀਂ ਰੀਤੀ ਰਿਵਾਜ਼ਾਂ ਦੀ ਗੱਲ ਕਰੀਏ, 100 ਸਾਲ ਪਹਿਲੇ ਜਾਈਏ, ਤੇ ਮੇਰੀ ਮਾਂ ਦੀ ਜਨਰੇਸ਼ਨ ਦੇ ਵਿੱਚ ਘੁੰਡ ਤੋਂ ਬਿਨਾ ਘਰ ਤੋਂ ਬਾਹਰ ਪੈਰ ਰੱਖਣਾ ਸੰਭਵ ਨਹੀਂ ਸੀ, ਠੀਕ ਨਹੀਂ ਮੰਨਿਆ ਜਾਂਦਾ ਸੀ। ਠੀਕ ਹੈ, ਉਹਨਾਂ ਦੀ ਥਾਂ ਘਰ ਦੀ ਚਾਰ ਦੀਵਾਰੀ ਵਿੱਚ ਰਸੋਈ ਵਿੱਚ ਹੁੰਦੀ ਸੀ। ਜਦ ਔਰਤ ਨੇ ਘੁੰਡ ਚੁੱਕਿਆ ਹੋਏਗਾ, ਜਦ ਉਹਨਾਂ ਨੇ ਘਰ ਤੋਂ ਪੈਰ ਬਾਹਰ ਰੱਖਿਆ ਹੋਏਗਾ, ਤਾਂ ਕਈ ਇਨਸਾਨ, ਕਈ ਲੋਕਾਂ ਨੂੰ ਚੰਗਾ ਨਹੀਂ ਲੱਗਿਆ ਹੋਏਗਾ, ਉਹਨਾਂ ਨੂੰ ਨਿਰਾਸ਼ਤਾ ਹੋਈ ਹੋਏਗੀ, ਕਈਆਂ ਨੇ ਬੁਰਾ ਭਲਾ ਉਹਨਾਂ ਨੂੰ ਕਿਹਾ ਹੋਏਗਾ। ਪਰ ਅੱਜ ਉਹ ਸਾਨੂੰ ਉਹ ਗੱਲਾਂ ਉਹ ਅਜੀਬ ਨਹੀਂ ਲੱਗਦੀਆਂ, ਅੱਜ ਸਗੋਂ ਸਾਨੂੰ ਘੁੰਡ ਕੱਢਣਾ ਅਜੀਬ ਲੱਗੇਗਾ। 100 ਸਾਲ ਪਹਿਲਾਂ ਔਰਤਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀ, ਠੀਕ ਹੈ। ਕਈ ਦੇਸ਼ਾਂ ਵਿੱਚ ਹੁਣ ਔਰਤਾਂ ਆਗੂ ਨੇ, ਔਰਤਾਂ ਹਰ ਕਿੱਤੇ ਦੇ ਮਰਦ ਨਾਲ ਜੁੜੀਆਂ ਹੋਈਆਂ। ਤੇ ਜੇ ਅਸੀਂ ਰੀਤੀ ਦੇ ਪਿੱਛੇ ਜਾਈਏ, ਤੇ ਅਸੀਂ ਜਨੇਊ ਪਾਉਂਦੇ ਹੋਣਾ ਸੀ ਹੁਣ ਤੱਕ, ਗੁਰੂ ਨਾਨਕ ਸਾਹਿਬ ਨੇ ਸਾਨੂੰ ਰੀਤੀ ਰਿਵਾਜ਼ਾਂ ਤੋਂ ਤੋੜਿਆ, ਰਾਈਟ। ਸੋ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਸੋ ਜੋ ਸਾਨੂੰ ਧਰਮ ਨੇ ਸਿਖਾਇਆ, ਅਸੀਂ ਉਹਦੇ ਪਿੱਛੇ ਜਾਣਾ। ਤੇ ਮੇਰੇ ਖਿਆਲ ਦੇ ਵਿੱਚ ਕਿ ਅਸੀਂ ਇਨਸਾਨ ਪਹਿਲਾਂ, ਸਾਨੂੰ ਗੁਰੂ ਨਾਨਕ ਨੇ ਕਿਹਾ ਇਨਸਾਨ ਬਣੋ, ਫਿਰ ਅਸੀਂ ਔਰਤ, ਫਿਰ ਅਸੀਂ ਮਰਦ, ਜਾਂ ਫਿਰ ਅਸੀਂ ਦੋਵੇਂ ਬਣ ਸਕਦੇ ਹਾਂ, ਰਾਈਟ। ਸਾਨੂੰ ਹੱਕ ਹੋਣਾ ਚਾਹੀਦਾ ਹੈ ਕਿ ਮੈਨੂੰ ਵਾਹਿਗੁਰੂ ਨੇ ਜਿਸ ਤਰ੍ਹਾਂ ਦੀ ਸੋਝੀ ਬਖਸ਼ੀ, ਜਿਸ ਤਰ੍ਹਾਂ ਦੀ ਮੇਰੀ ਇਨਕਲੀਨੇਸ਼ਨ ਹੈਗੀ ਹੈ, ਮੈਨੂੰ ਉਹਦੀ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ। ਜੇ ਅਸੀਂ ਔਰਤਾਂ ਨੂੰ ਹੱਕ ਦੇ ਸਕਦੇ ਹਾਂ, ਜੇ ਅਸੀਂ ਹੱਕ ਲੈ ਸਕਦੇ ਹਾਂ ਅਮਰੀਕਾ ਦੇ ਵਿੱਚ ਪਗੜੀ ਪਾ ਕੇ, ਕਿਰਪਾਨ ਪਾ ਕੇ ਕੰਮ ਤੇ ਜਾਣ ਦਾ, ਮਿਲਟਰੀ 'ਚ ਜਾਣ ਦਾ, ਤਾਂ ਅਸੀਂ ਇਹਨਾਂ ਵੀਰਾਂ ਭੈਣਾਂ ਨੂੰ ਹੱਕ ਕਿਉਂ ਦੇਣ ਤੋਂ ਅਸੀਂ ਗੁਰੇਜ਼ ਕਰਦੇ ਹਾਂ? ਠੀਕ ਹੈ, ਜਿੱਥੇ ਤੱਕ ਮਰਦ ਔਰਤ ਦੀ ਗੱਲ ਹੈ, ਮੇਰੇ ਖਿਆਲ ਦੇ ਵਿੱਚ ਗੁਰਬਾਣੀ ਸਾਫ਼ ਕਹਿੰਦੀ ਹੈ ਕਿ ਇਸ ਪੁਰਖ ਮੇਂ ਮਰਦ ਏਕ ਹੈ, ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸੋ ਮੈਂ ਇੰਨੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਥੋੜਾ ਜਿਹਾ ਉਸ ਦਾਇਰੇ ਤੋਂ ਗੁਰਬਾਣੀ ਨੂੰ ਸਮਝਣ ਦੀ ਹੋਰ ਜ਼ਰੂਰਤ ਹੋਏਗੀ। ਸਾਨੂੰ ਗੁਰੂ ਸਾਹਿਬ ਨੇ ਬਹੁਤ ਖੁੱਲ੍ਹ ਦਿੱਤੀ ਹੋਈ ਹੈ, ਤੇ ਵਾਹਿਗੁਰੂ ਨੇ ਸਾਜਿਆ ਸਾਨੂੰ, ਜਿਸ ਤਰ੍ਹਾਂ ਸਾਜਿਆ ਅਸੀਂ ਉਸ ਤਰ੍ਹਾਂ ਨਹੀਂ। ਜੇ ਅਸੀਂ ਉਹਨਾਂ ਨੂੰ ਦੋਸ਼ ਦਈਏ ਕਿ ਹਾਂ ਤੁਸੀਂ ਮੁੰਡੇ ਹੋ ਤੇ ਤੁਸੀਂ ਵਿਆਹ ਕਰ ਰਹੇ, ਉਹਨਾਂ ਨੂੰ ਵਾਹਿਗੁਰੂ ਨੇ ਉਸ ਤਰ੍ਹਾਂ ਦੀ ਸੋਝੀ ਦਿੱਤੀ ਹੋਈ ਹੈ, ਤੇ ਸਾਨੂੰ ਮੇਰੇ ਖਿਆਲ ਦੇ ਵਿੱਚ ਕਰਨਾ ਚਾਹੀਦਾ ਹੈ, ਉਹਨਾਂ ਨੂੰ ਆਜ਼ਾਦੀ ਦੇਣੀ ਚਾਹੀਦੀ ਜਿਸ ਤਰ੍ਹਾਂ ਸਾਨੂੰ ਆਜ਼ਾਦੀ ਹੈਗੀ ਹੈ, ਅਸੀਂ ਜਿਸ ਤਰ੍ਹਾਂ ਮਰਜ਼ੀ ਜ਼ਿੰਦਗੀ ਬਤੀਤ ਕਰੀਏ, ਉਹਨਾਂ ਨੂੰ ਹੱਕ ਕਿਉਂ ਨਹੀਂ ਹੋਣਾ ਚਾਹੀਦਾ? ਜੇ ਉਹ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ, ਇੱਕ ਦੂਸਰੇ ਨੂੰ ਉਹਨਾਂ ਨੇ ਲੱਭਿਆ, ਇੱਕ ਦੂਸਰੇ ਨਾਲ ਉਹਨਾਂ ਦੇ ਸੰਜੋਗ ਜੁੜੇ ਹੋਏ ਨੇ ਜਿਹੜੇ ਕਿ ਧੁਰੋਂ ਲਿਖੇ ਆਏ ਹੁੰਦੇ ਨੇ, ਤਾਂ ਉਹਨਾਂ ਨੂੰ ਅਸੀਂ ਸਾਨੂੰ ਕੀ, ਅਸੀਂ ਖੁਸ਼ ਹੋਈਏ ਉਹਨਾਂ ਵਾਸਤੇ ਕਿ ਉਹਨਾਂ 'ਚ ਹਿੰਮਤ ਹੈ, ਉਹਨਾਂ 'ਚ ਹੌਸਲਾ ਹੈ, ਉਹਨਾਂ ਨੇ ਇੱਕ ਦੂਸਰੇ ਨਾਲ ਕਮਿਟਮੈਂਟ ਕੀਤੀ ਹੈ, ਤੇ ਇੱਕ ਦੂਸਰੇ ਨਾਲ ਪੂਰੀ ਜ਼ਿੰਦਗੀ ਬਿਤਾਉਣ ਵਾਸਤੇ ਤਿਆਰ ਨੇ ਇਸ ਗੱਲੋਂ। ਸੋ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ
इजाजत चाहिए, उन्होंने फ्रीडम होनी चाहिए, उन्होंने पूरा पूरा हक होना चाहिए। तो उन्होंने जो गुरु ने साखी बनाया है तो उन्होंने गुरु द शामी उन्होंने उत्ते होणगियां क्यों नहीं होणगियां, असीं कौन आ रोकण वाले कि इन्होंने कानून तोड़िया। तो गुरु नानक साहब ने बड़े कानून तोड़े सी। जी ठीक है बजिता सिंह जी, थोड़े को लावांगा, तुसी की कहना चाहोगे क्योंकि तुसी कथा दे जरिए संगता नु जोड़दे हैगे हो और कथा विच कई गल्लां नाल संगता दे भरम भुलेखे भी दूर करदे हो, इस विषय दे समलिंगी रिश्ते दे विषय दे की कुछ कहना चाहोगे? मैं जावांगा अज खुल के बोलो तुसी। सब तो पहला जी वाहिगुरु जी का खालसा वाहिगुरु जी की फतेह। इस बारे में जो मेरा व्यू हैगा ते जो सारे ने व्यू दिते हैगे आ कि ये जिहड़े समलिंगी रिश्ते हैगे आ इन्हां नूं समाज दे विच प्रमाणता दिती गई है। ठीक है समाज दे विच प्रमाणता दिती गई है, इन्हूं खुल भी दिती गई है ते समाज दे विच विचर के जो मर्जी कर सकते हैं, पर गुरमत दे दायरे अंदर जदों इस चीज़ नूं असीं परखदे हाँ जां असीं उस कसवट्टी दे उत्ते जदों देखदे हाँ ते ओह बिल्कुल गलत हैगा क्योंकि एक गुरु विच गुरुद्वारा साहिब दे विच जे इहो जी कोई घटना वापरदी है ते आउण वाले भविख जो बच्चे ने साडे उहनां ते की प्रभाव पाएगा। ਜੇ ਮੈਂ ਆਪਣੇ ਇਤਿਹਾਸਕ ਪੱਖ ਦੇ ਵਿੱਚੋਂ ਗੱਲ ਕਰਾਂ ਤੇ ਅਸੀਂ ਬਹੁਤ ਵੱਡੀਆਂ ਇਤਿਹਾਸਕ ਜਿਹੜੀਆਂ ਘਟਨਾਵਾਂ ਨੇ ਉਹਨੂੰ ਅਸੀਂ ਇਹ ਜ਼ਿਕਰ ਕਰਦੇ ਹਾਂ ਕਿ ਸਾਡੇ ਸੂਰਮਿਆਂ ਨੇ ਸਾਡੇ ਵਾਸਤੇ ਆਹ ਕੀਤਾ ਹੈ ਔਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਸੱਚੀ ਸੁੱਚੀ ਸੋਚ ਦਿੱਤੀ ਹੈ ਜਾਂ ਸਾਡੇ ਸੂਰਮਿਆਂ ਨੇ ਆਪਣੇ ਬਲੀਦਾਨ ਦੇ ਕਰਕੇ ਸਾਨੂੰ ਹੀਆਂ ਦੇ ਕਰਕੇ ਸਾਨੂੰ ਦਿੱਤਾ ਹੈ, ਪਰ ਆਉਣ ਵਾਲੀ ਜਨਰੇਸ਼ਨ ਵਾਸਤੇ ਅਸੀਂ ਕੀ ਛੱਡ ਕੇ ਜਾ ਰਹੇ ਹਾਂ ਸਾਡੇ ਵਾਸਤੇ? ਤੇ ਮੇਨ ਮੁੱਦਾ ਇਹੀ ਹੈਗਾ ਨਾ ਸਮਾਜ ਵਿੱਚ ਪ੍ਰਵਾਨਤਾ ਹੋਣੀ ਇਸ ਚੀਜ਼ ਦੀ ਉਹ ਵੱਖਰੀ ਗੱਲ ਹੈ, ਪਰ ਗੁਰਮਤ ਦੇ ਵਿੱਚ ਇਸ ਚੀਜ਼ ਦੀ ਕੋਈ ਪ੍ਰਵਾਨਤਾ ਨਹੀਂ ਹੈ। ਗੁਰਮਤ ਦੇ ਦਾਇਰੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੇ ਚਾਰ ਲਾਵਾਂ ਦਾ ਪਾਠ ਉਚਾਰਨ ਕੀਤਾ ਇੱਕ ਮਰਦ ਤੇ ਇੱਕ ਔਰਤ ਵਾਸਤੇ ਹੀ ਉਚਾਰਨ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਗੁਰਬਾਣੀ ਦੇ ਪੱਖ ਵਿੱਚ ਵੇਖਿਆ ਜਾਏ, ਵੇਖੋ ਸਮਾਜ ਵਿੱਚ ਇਹ ਵਿਚਰਦੇ ਨੇ, ਸਮਾਜ ਵਿੱਚ ਜੇ ਇਹਨਾਂ ਨੂੰ ਇੱਕ ਪ੍ਰਵਾਨਤਾ ਦਿੱਤੀ ਗਈ ਹੈ ਉਹ ਵੱਖਰੀ ਗੱਲ, ਸਮਾਜ ਵਿੱਚ ਵਿਚਰਨ, ਕੋਰਟ ਮੈਰਿਜ ਕਰਾਉਣ, ਸਭ ਕੁਝ ਕਰਨ, ਪਰ ਗੁਰਮਤ ਦੇ ਦਾਇਰੇ ਵਿੱਚ ਜੋ ਕੁਝ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ ਇਹ ਬਿਲਕੁਲ ਹੀ ਗਲਤ ਹੈ ਕਿਉਂਕਿ ਗੁਰਬਾਣੀ ਦੇ ਇੱਕ ਬਿਲਕੁਲ ਇਹ ਉਤਰਦਾ ਨਹੀਂ ਹੈ। ਜੋ ਭਾਈ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੀ ਪੰਕਤੀ ਧੰਨ ਫਿਰ ਇਹ ਨਾ ਆਖੀਐਨ ਬਹਿਨ ਇਕੱਠੇ ਹੋਏ ਏਕ ਜੋਤ ਦੋਏ ਮੂਰਤੀ ਧੰਨ ਫਿਰ ਕਹੀ ਐ ਸੋਏ, ਜਦੋਂ ਉੱਥੇ ਗੁਰਬਾਣੀ ਦੀ ਵਿਚਾਰ ਹੋਈ ਹੋਏਗੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਬਾਣੀ ਵਿੱਚ ਇਹ ਵੀ ਕਹਿ ਰਹੇ ਨੇ ਕਿ ਹੱਬੇ ਸਾਕ ਕੂੜਾਵੇ ਡਿੱਠੇ ਤਉ ਪੱਲੇ ਤੈਂਡੇ ਲਾਗੀ। ਇੱਕ ਇਸਤਰੀ ਵਾਸਤੇ ਮਹਾਰਾਜ ਜੀ ਨੇ ਉਹ ਸ਼ਬਦ ਉਚਾਰਨ ਕੀਤਾ ਹੈ ਕਿ ਮੈਂ ਸਾਰੇ ਸਾਕ, ਹੱਬੇ ਦਾ ਮਤਲਬ ਸਾਰੇ, ਹੱਬੇ ਸਾਕ ਸਾਰੇ ਮੈਂ ਸਾਕ ਜਿਹੜੇ ਨੇ ਝੂਠੇ ਨੇ ਮੈਂ ਤੇਰੇ ਪੱਲੇ ਨਾਲ ਆਲ ਕੇ ਜੁੜ ਗਈ ਕਿ ਕਿਉਂਕਿ ਅੱਜ ਤੋਂ ਬਾਅਦ ਇੱਜ਼ਤ ਪੱਤ ਰੱਖਣ ਵਾਲਾ ਤੂੰ ਮੇਰਾ ਤੂੰ ਹੀ ਹੈ। ਜਦੋਂ ਅਸੀਂ ਇਸ ਨੂੰ ਗੁਰਮਤ ਦੀ ਕਸਵੱਟੀ ਤੇ ਪਰਖਦੇ ਹਾਂ ਵਿਚਾਰਦੇ ਹਾਂ ਤੇ ਗੁਰਮਤ ਦੀ ਕਸਵੱਟੀ ਤੇ ਬਿਲਕੁਲ ਹੀ ਗਲਤ ਹੈ ਕਿਉਂਕਿ ਸਮਾਜ ਦੇ ਵਿੱਚ ਇੱਕ ਰੀਤ ਹੁੰਦੀ ਹੈ ਤੇ ਇੱਕ ਕੁਰੀਤ ਹੁੰਦੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਤੋਂ ਗੱਲ ਕਰਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਸਤੀ ਪ੍ਰਥਾ ਦੀ ਕੁਰੀਤ ਸੀ ਉਸ ਦਾ ਡਟ ਕੇ ਮਹਾਰਾਜ ਜੀ ਨੇ ਵਿਰੋਧ ਕੀਤਾ ਹੈ, ਆਪਾਂ ਇਤਿਹਾਸਕ ਪੱਖ ਤੋਂ ਜਾਣ ਸਕਦੇ ਹਾਂ। ਆਪਾਂ ਇਸ ਚੀਜ਼ ਦੇ ਵਿਰੋਧ ਵਿੱਚ ਨਹੀਂ ਕਿਉਂਕਿ ਭਾਈ ਸਾਹਿਬ ਨੇ ਪਹਿਲਾਂ ਵਿਊ ਦੇ ਦਿੱਤੇ ਨੇ ਕਿ ਜਿਹੜੇ ਸਮਲਿੰਗੀ ਰਿਸ਼ਤੇ ਨੇ ਇਹ ਸਮਾਜ ਵਿੱਚ ਹੋ ਸਕਦੇ ਨੇ, ਪਰ ਗੁਰਮਤ ਦੇ ਦਾਇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਆ ਕਰਕੇ ਜਿਹੜੀਆਂ ਲਾਵਾਂ ਲੈਣੀਆਂ ਨੇ ਚਾਰ ਫੇਰੇ ਲੈਣੇ ਨੇ ਇਹ ਬਿਲਕੁਲ ਗਲਤ ਹੈਗਾ ਹੈ ਕਿਉਂਕਿ ਇੱਕ ਧਾਰਮਿਕ ਪੱਖ ਦੇ ਵਿੱਚ ਧਰਮ ਦੀ ਬਹੁਤ ਵੱਡੀ ਹੀਣਤਾ ਹੈ, ਧਰਮ ਦੀ ਬਹੁਤ ਵੱਡੀ ਹੀਣਤਾ ਹੈ ਤੇ ਨਮੋਸ਼ੀ ਵਾਲੀ ਗੱਲ ਹੈ। ਮੇਰਾ ਤੇ ਇਹੀ ਵਿਊ ਹੈ ਕਿ ਜੋ ਗੁਰੂ ਸਾਹਿਬ ਜੀ ਨੇ ਕੁਰੀਤ ਨੂੰ ਖਤਮ ਹੈ ਕਿ ਸੱਚੀ ਪ੍ਰਥਾ ਦੀ ਕੁਰੀਤ ਨੂੰ ਖਤਮ ਕੀਤਾ ਇਹ ਉਵੇਂ ਦੀ ਹੀ ਕੁਰੀਤ ਹੈ ਜਿਹੜੀ ਸਾਡੇ ਵਿੱਚ ਆ ਕੇ ਵੜ ਗਈ ਹੈ ਜਿਹਦੇ ਨਾਲ ਸਾਡੇ ਧਾਰਮਿਕ ਔਰ ਗੁਰਮਤ ਪੱਖ ਦੀ ਕਹਿ ਲਈਏ ਕਿ ਬਹੁਤ ਹੀਣਤਾ ਹੋਏਗੀ। ਜਿੱਥੇ ਅਸੀਂ ਚੁਟਕਲਿਆਂ ਦੇ ਰਾਹੀਂ ਅਸੀਂ ਸਰਦਾਰਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਨਾ ਉੱਥੇ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਇਵੇਂ ਬਦਨਾਮ ਕੀਤਾ ਜਾਏਗਾ ਕਿ ਸਰਦਾਰਾਂ ਦੇ ਇੱਦਾਂ ਵਿਆਹ ਵੀ ਹੁੰਦੇ ਨੇ। ਜਿੱਥੇ ਅਸੀਂ ਸੂਰਮਿਆਂ ਦੀ ਕੌਮ ਸਾਂ ਉੱਥੇ ਅੱਜ ਅਸੀਂ ਇੰਨੀ ਨਿਘਾਰਤਾ ਦੇ ਵਿੱਚ ਜਾ ਚੁੱਕੇ ਹਾਂ ਕਿ ਸਾਨੂੰ ਆਉਣ ਵਾਲੇ ਭਵਿੱਖ ਵਿੱਚ ਸ਼ਰਮਸ਼ਾਰ ਵੀ ਹੋਣਾ ਪੈ ਸਕਦਾ ਹੈ। ਦੇਖੋ ਸਮਾਜ ਵਿੱਚ ਵਿਚਰਨ ਇਹ ਜਿੱਦਾਂ ਮਰਜ਼ੀ ਆਪਣੇ ਜਿਹੜੇ ਹੈਗੇ ਰਿਸ਼ਤੇ ਨੂੰ ਚਲਾਉਣ, ਸਮਲਿੰਗੀ ਰਿਸ਼ਤਾ ਹੈ, ਆਪਾਂ ਨੂੰ ਕੋਈ ਇੱਥੇ ਸਾਨੂੰ ਕੋਈ ਮਤਲਬ ਕਿ ਇਤਰਾਜ਼ ਨਹੀਂ ਹੈਗਾ, ਪਰ ਜਦੋਂ ਗੁਰਮਤ ਦੇ ਦਾਇਰੇ ਵਿੱਚ ਆ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਮੈਂ ਉਸਦਾ ਸਖ਼ਤ ਵਿਰੋਧ ਕਰਦਾ। ਗੁਰਦੁਆਰਾ ਸਾਹਿਬ ਦੇ ਵਿੱਚ ਅਜਿਹਾ ਨਹੀਂ ਹੋਣਾ
ਚਾਹੀਦਾ, ਉਹ ਆਪਣੇ ਸਮਾਜ ਵਿੱਚ ਜੋ ਮਰਜ਼ੀ ਕਰਨ। ਬਿਲਕੁਲ ਠੀਕ ਹੈ ਡਾਕਟਰ ਪ੍ਰਗਟ ਸਾਹਿਬ, ਅੱਜ ਦਾ ਨਜ਼ਰੀਆ ਕਰਨ ਦਾ ਮੇਰਾ ਮਕਸਦ ਇਹਨਾਂ ਨੂੰ ਵਕਾਲਤ ਦੇਣੀ ਨਹੀਂ ਹੈ, ਇਹਨਾਂ ਦੋ ਸ਼ਖਸੀਅਤਾਂ ਨੂੰ ਜਿਹੜੇ ਜਿਨ੍ਹਾਂ ਨੇ ਵਿਆਹ, ਦੋ ਮੁੰਡਿਆਂ ਨੇ ਵਿਆਹ ਕਰਾਇਆ, ਲਾਵਾਂ ਲਿੱਤੀਆਂ ਨੇ, ਇਹਨਾਂ ਨੂੰ ਪ੍ਰਮੋਟ ਕਰਨਾ ਨਹੀਂ ਹੈ। ਮੇਰਾ ਅੱਜ ਦਾ ਨਜ਼ਰੀਆ ਇਹ ਹੈ ਕਿ ਕੀ ਵਾਕਈ ਸਿੱਖ ਰੀਤੀ ਰਿਵਾਜ਼ਾਂ ਵਿੱਚ ਅਜਿਹੇ ਵਿਆਹਾਂ ਦੀ ਕੋਈ ਜਗ੍ਹਾ ਹੈ, ਕਿਉਂਕਿ ਜੇਕਰ ਕਾਨੂੰਨਾਂ ਦੀ ਗੱਲ ਕਰੀਏ, ਜਿਵੇਂ ਬਰਜਿੰਦਰ ਸਿੰਘ ਪਰਵਾਣਾ ਸਾਹਿਬ ਨੇ ਕਿਹਾ ਕਿ ਵਿਆਹ ਕਰਨ ਲਈ ਕਾਨੂੰਨ ਬਣਾਏ ਗਏ ਨੇ, ਠੀਕ ਹੈ ਅਸੀਂ ਮੰਨ ਲੈਂਦੇ ਹਾਂ, ਅਮਰੀਕਾ ਵਿੱਚ ਵੀ ਕਾਨੂੰਨ ਹੈ। ਬਰਜਿੰਦਰ ਸਿੰਘ ਪਰਵਾਣਾ ਸਾਹਿਬ, ਮੈਂ ਤੁਹਾਨੂੰ ਵੀ ਦੱਸਣਾ ਚਾਹਾਂਗਾ ਇੱਥੇ ਕਿ ਭਾਰਤ ਦੀ ਅਸੀਂ ਜੇਕਰ ਗੱਲ ਕਰੀਏ, ਤੁਸੀਂ ਕਿਹਾ ਸੀ ਅਮਰੀਕਾ ਵਿੱਚ ਡਾਕਟਰ ਪ੍ਰਗਟ ਸਾਹਿਬ ਬੈਠੇ ਨੇ ਔਰ ਉਹ ਅਮਰੀਕਾ ਦੀ ਗੱਲ ਕਰ ਰਹੇ ਨੇ, ਜਾਂ ਫਿਰ ਸੋਰੀ ਕੈਨੇਡਾ ਵਿੱਚ ਬੈਠੇ ਨੇ ਜਾਂ ਅਮਰੀਕਾ ਵਿੱਚ ਬੈਠੇ ਨੇ, ਉੱਥੇ ਦੀ ਗੱਲ ਕਰ ਰਹੇ ਨੇ, ਨਹੀਂ ਭਾਰਤ ਵਿੱਚ ਦੀ ਗੱਲ ਕਰੇ ਤਾਂ ਭਾਰਤ ਵਿੱਚ ਵੀ ਧਾਰਾ 377 ਜਿਹੜੀ ਹੈਗੀ ਹੈ ਉਹ ਇਸ ਸਮੇਂ ਆ ਚੁੱਕੀ ਹੈ ਔਰ ਉਹ ਇਹੀ ਕਹਿੰਦੀ ਹੈਗੀ ਹੈ ਕਿ ਸਮਲਿੰਗੀ ਵਿਆਹ ਨੂੰ ਇਜਾਜ਼ਤ ਮਿਲ ਸਕਦੀ ਹੈ। ਪਰ ਜੇਕਰ ਹਿੰਦੂ ਮੈਰਿਜ ਐਕਟ ਦੀ ਗੱਲ ਕਰੀਏ, ਮੈਂ ਉੱਥੇ ਵੀ ਆਵਾਂਗਾ ਕਿ ਹਿੰਦੂ ਮੈਰਿਜ ਐਕਟ ਕੀ ਕਹਿੰਦਾ ਇਸ ਬਾਰੇ, ਪਰ ਡਾਕਟਰ ਪ੍ਰਗਟ ਸਾਹਿਬ ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਜਿਵੇਂ ਕਿਹਾ ਜਾ ਰਿਹਾ ਹੈ ਬਰਜਿੰਦਰ ਸਿੰਘ ਪਰਵਾਨਾ ਸਾਹਿਬ ਵੱਲੋਂ ਔਰ ਬਚਿੱਤਰ ਸਿੰਘ ਜੀ ਵੱਲੋਂ ਕਿ ਅਜਿਹੇ ਆਨੰਦ ਕਾਰਜਾਂ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ ਜਿੱਥੇ ਕਿ ਰੀਤੀ ਰਿਵਾਜ਼ਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਕਿਉਂਕਿ ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੁੰਦਰੀਆਂ ਪਾਈਆਂ ਜਾ ਰਹੀਆਂ ਨੇ, ਵਰਮਾਲਾ ਵੀ ਹੋ ਰਹੀ ਹੈ ਔਰ ਕਿਸ ਤਰ੍ਹਾਂ ਕੁਰਸੀਆਂ ਲਗਾਈਆਂ ਜਾ ਰਹੀਆਂ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਇੱਕ ਗੱਦਾ ਵਿਛਾ ਕੇ, ਡਾਲਾ ਵਿਛਾ ਕੇ ਉਹਦੇ ਉੱਤੇ ਬੈਠਿਆ ਜਾ ਰਿਹਾ ਹੈ ਜੋੜੇ ਵੱਲੋਂ, ਅਜਿਹੀਆਂ ਚੀਜ਼ਾਂ ਨੂੰ ਤੁਸੀਂ ਕੀ ਕਹੋਗੇ, ਇਹਨਾਂ ਨੂੰ ਵੀ ਪ੍ਰਵਾਨਿਤ ਕਰੋਗੇ ਤੁਸੀਂ? ਨਹੀਂ, ਉਹ ਜਿਹੜੀਆਂ ਗੱਲਾਂ ਹੈਗੀਆਂ ਜਿੱਦਾਂ ਗੱਦਾ ਲਾਉਣਾ, ਕੁਰਸੀਆਂ ਹੈਗੀਆਂ, ਵਰਮਾਲਾ ਇਤਿਆਦਿ, ਉਹਦਾ ਤੇ ਮੈਂ ਬਿਲਕੁਲ ਖੰਡਨ ਕਰੂੰਗਾ। ਲੇਕਿਨ ਦੂਜੀ ਗੱਲ ਇਹ ਸਾਹਮਣੇ ਆਉਂਦੀ ਆ ਵੀ ਅਸੀਂ ਇਹਦੇ ਮੁੱਦੇ ਦੇ ਉੱਤੇ ਕਦੇ ਵੀ ਕੋਈ ਡੈਫੀਨੇਟਿਵ ਕੰਕਲੂਜਨ 'ਚ ਨਹੀਂ ਰੀਚ ਕਰ ਸਕਦੇ। ਸਾਡੇ ਜਿਹੜੇ ਬੱਚੇ ਆ ਨਾ ਸਕੂਲੇ ਪੜ੍ਹ ਰਹੇ, ਉਹਨਾਂ ਦੇ ਵੀ ਫਰੈਂਡਸ ਗੇ ਔਰ ਲੈਸਬੀਅਨ ਜੋ, ਸਾਡੇ ਪ੍ਰੋਫੈਸਰ, ਸਾਡੇ ਬਿਜ਼ਨਸ ਵਾਲੇ, ਕਿਉਂਕਿ ਇਹ ਜਿਹੜੇ ਹੈਗੇ ਆ, ਮੈਂ ਤੁਹਾਨੂੰ ਦੱਸਿਆ 3.5% ਤਾਂ ਡਿਕਲੇਅਰਡ ਹੈਗੇ ਆ। ਦੂਜੀ ਗੱਲ ਜਿਹੜੀ ਜੀਵ ਆਤਮਾ ਉਹ ਫੈਮਿਨਿਨ ਹੈਗੀ ਆ, ਔਰ ਜਿਹੜੇ ਵੀ ਆਪਾਂ ਗੁਰਬਾਣੀ ਦੇ ਵਿੱਚੋਂ ਲੈਂਦੇ ਹਾਂ ਸ਼ਬਦ, ਠੀਕ ਹੈ ਅਸੀਂ ਉਹਨੂੰ ਸੋਸ਼ਲੀ ਆਪਣੀ ਜ਼ਿੰਦਗੀ 'ਚ ਅਪਲਾਈ ਕਰਦੇ ਹਾਂ, ਲੇਕਿਨ ਉਹਦਾ ਮੂਲ ਆਧਾਰਤ ਇਹੀ ਹੁੰਦਾ ਆਤਮਾ ਨੂੰ ਪਰਮਾਤਮਾ ਦੇ ਨਾਲ ਮੇਲ ਕਰਨਾ। ਹੱਬੇ ਸਾਕ ਕੁੜਾਵੇ ਦਿੱਤੇ ਤਾਂ ਪੱਲੇ ਟਿੰਡ, ਇਹਦਾ ਮਤਲਬ ਮੈਂ ਹੁਣ ਰਿਅਲਾਈਜ਼ ਕਰ ਲਿਆ ਵੀ ਆਹ ਸਾਰਾ ਜਿਹੜਾ ਅਟੈਚਮੈਂਟ ਸੀ ਮੇਰਾ, ਇਹ ਸਾਰਾ ਵਿਅਰਥ ਸੀ, ਇਸ ਲਈ ਮੈਂ ਕੋਸ਼ਿਸ਼ ਕਰ ਰਿਹਾ ਮੇਰੀ ਆਪਦੀ ਜੀਵ ਆਤਮਾ ਹੈ ਪਰਮਾਤਮਾ ਤੇਰੇ ਨਾਲ ਲੀਨ ਹੋ ਜਾਏ। ਅਸਲੀ ਲੀਨਤਾ ਤਾਂ ਉਹੀ ਆ। ਸੋ ਇਹ ਜਿੱਦਾਂ ਭੈਣ ਜੀ ਨੇ ਵੀ ਦੱਸਿਆ ਸੀ ਵੀ ਇੱਕ ਜਗ ਮੇ ਪੁਰਖ ਏਕ ਹੈ ਔਰ ਸਗਲੀ ਨਾਰ ਸਭਾ, ਸਾਰੇ ਫੈਮਿਨਿਨ ਸੋਲ ਨੇ, ਔਰ ਫੈਮਿਨਿਨ ਸੋਲ ਨਹੀਂ ਹੋਏਗਾ ਤਾਂ ਤੁਹਾਡੀ ਲੌਂਗਿੰਗ ਹੋ ਹੀ ਨਹੀਂ ਸਕਦੀ, ਤੁਹਾਡੀ ਕਸ਼ਿਸ਼ ਹੋ ਹੀ ਨਹੀਂ ਸਕਦੀ, ਪ੍ਰੇਮ ਦੀ ਉਤਪਨਾ ਹੋ ਹੀ ਨਹੀਂ ਸਕਦੀ। ਸੋ ਦੂਜੀ ਗੱਲ ਇਹ ਹੈਗੀ ਆ ਵੀ ਅਸੀਂ ਇਹ ਪ੍ਰੋਗਰਾਮ ਅੱਜ ਕੀਤਾ, ਇਹਨੂੰ 10 ਸਾਲ ਬਾਅਦ ਰਿਵਿਊ ਕਰਿਓ, ਅਸੀਂ ਬਹੁਤ ਅੱਗੇ ਜਾ ਚੁੱਕੇ ਹੋਵਾਂਗੇ, ਬਹੁਤ ਖੁੱਲ੍ਹਾ ਮਿਲ ਚੁੱਕੀਆਂ ਹੋਗੀਆਂ, ਸਾਡਾ ਵੀ ਧਰਮ ਇਹਨੂੰ ਥੋੜ੍ਹਾ ਜਿਹਾ ਹੋਰ, ਕਿਉਂਕਿ ਅਸੀਂ ਉਹਨਾਂ ਬਾਕਸ ਦੇ ਵਿੱਚ ਥਿੰਕਸ ਕਰਦੇ ਹਾਂ। ਹਰ ਇੱਕ ਦਿਨ ਆਪਣੀ ਕੰਡੀਸ਼ਨਿੰਗ ਹੁੰਦੀ ਆ, ਅਪਬ੍ਰਿੰਗਿੰਗ ਹੁੰਦੀ ਆ, ਔਰ ਉਹੀ ਕੰਡੀਸ਼ਨਿੰਗ ਦੇ ਆਧਾਰ ਦੇ ਉੱਤੇ ਉਹ ਵਿਅਕਤੀ ਚੱਲਦਾ, ਕੋਈ ਮਤਲਬ ਇਹ 'ਚ ਗਲਤ ਸਹੀ ਨਹੀਂ ਹੁੰਦਾ। ਸੋ ਜਿਹੜੀ ਸਾਡੀ ਧਰਮ ਦੀ ਕੰਡੀਸ਼ਨਿੰਗ ਹੈਗੀ ਆ ਇਸ ਵੇਲੇ ਥੋੜ੍ਹੀ ਰਿਜਿਡ ਆ, ਹੌਲੀ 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 ਮੇਰੇ ਖਿਆਲ ਨਾਲ ਸਮਾਜ ਔਰ ਧਰਮ ਇਹਨੂੰ ਕਬੂਲ ਕਰੂਗਾ, ਔਰ ਕਬੂਲ ਕਰਨਾ ਪੈਣਾ, ਕਿਉਂਕਿ ਇਹ ਜਿਹੜੇ ਵਿਅਕਤੀ ਹੈਗੇ ਨੋਰਮਲ ਹੈਲਦੀ ਇਨਸਾਨ ਹੈਗੇ, ਖਾਲੀ ਇਹਨਾਂ ਦੀ ਆਪਣੀ ਪ੍ਰੀਫਰੈਂਸ਼ੀਅਲ ਸੈਕਸ਼ੁਅਲਿਟੀ ਆ। ਦੂਜੀ ਗੱਲ ਆਈ ਸੀ ਵੀ ਪ੍ਰੋ ਕ੍ਰੀਏਸ਼ਨ ਦੀ, 7.8 ਬਿਲੀਅਨ ਸੰਸਾਰ ਦੀ ਆਬਾਦੀ ਹੋ ਚੁੱਕੀ ਆ, ਔਰ ਆਉਣ ਵਾਲੇ ਕੁਛ 6 ਸਾਲਾਂ ਤੱਕ ਅਸੀਂ 8 ਬਿਲੀਅਨ 'ਚ ਅੱਪੜ ਜਾਣਾ। ਹਿਸਟੋਰੀਕਲੀ ਇੰਨੀ ਆਬਾਦੀ ਕਦੀ ਨਹੀਂ ਹੋਈ ਧਰਤੀ ਦੀ। ਦੂਜੀ ਗੱਲ, ਬਹੁਤ ਜਿਹੜੇ ਮੇਲ ਔਰ ਫੀਮੇਲ ਰਿਲੇਸ਼ਨਸ਼ਿਪ ਹੈ ਉਹ ਵੀ ਬੱਚੇ ਨਹੀਂ ਲੈਂਦੇ। ਤੀਜੀ ਗੱਲ, ਇਹਨਾਂ ਦਾ ਬੱਚਾ ਕਿੱਦਾਂ ਹੋਏਗਾ ਮੈਂ ਦੱਸਦਾ, ਮੇਰੇ ਕੋਲ ਘੱਟ ਤੋਂ ਘੱਟ 100 ਬੱਚੇ ਆ ਜਿਹੜੇ ਲੈਸਬੀਅਨ ਔਰ ਗੇ ਕਪਲਸ ਦੇ, ਜਿਹੜੇ ਮੈਂ ਦੇਖਦਾ ਆਪਣੀ ਪ੍ਰੈਕਟਿਸ 'ਚ, ਉਹਨਾਂ ਦਾ ਜਿਹੜਾ ਹੈਗਾ ਸਪਰਮ ਜਿਹੜਾ ਡੋਨਰ ਐਗ ਦੇ ਨਾਲ ਹੁੰਦਾ, ਜਾਂ ਜਿਹੜੀ ਲੇਡੀਜ਼ ਹੈ ਉਹਨਾਂ ਦਾ ਐਗ ਡੋਨਰ ਸਪਰਮ ਦੇ ਨਾਲ ਹੁੰਦਾ, ਉਹ ਵੀ ਮਤਲਬ ਜਿਹੜੇ ਹੈਗੇ ਬੱਚੇ ਪਾਲਦੇ ਜੋ, ਉਹਨਾਂ ਦੇ ਆਪਦੇ ਬੱਚੇ ਵੀ ਹੈਗੇ ਜੋ, ਇਹ ਜ਼ਰੂਰੀ ਨਹੀਂ ਆ। ਹੁਣ ਦੇਖੋ ਟੈਸਟ ਟਿਊਬ ਬੇਬੀ ਹੁੰਦਾ, ਤੁਸੀਂ ਲੈਬ ਵਿੱਚ ਸਪਰਮ ਔਰ ਐਗ ਲੈ ਕੇ ਉਹਨੂੰ ਬਣਾਇਆ, ਫਿਰ ਤੁਸੀਂ ਜਿੱਥੇ ਮਰਜ਼ੀ ਇੰਪਲਾਂਟ ਕਰ ਲਓ, ਸਰੋਗੇਟ ਮਦਰ ਵੀ ਯੂਜ਼ ਕਰ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਅਵੇਲੇਬਲ ਹੈਗੀਆਂ, ਔਰ ਸਿਰਫ ਵਿਆਹ ਦਾ ਇਹ ਅਰਥ ਨਹੀਂ ਹੁੰਦਾ ਵੀ ਤੁਸੀਂ ਸਿਰਫ ਹੁਣ ਪ੍ਰੋ ਕ੍ਰੀਏਸ਼ਨ ਹੀ ਕਰਨਾ, ਇਹਦਾ ਅਰਥ ਇਹ ਹੁੰਦਾ ਵੀ ਤੁਹਾਡਾ ਜੀਵਨ ਸਾਥੀ ਕਿੱਦਾਂ, ਜਿਹਦੇ ਨਾਲ ਤੁਸੀਂ ਜੀਵਨ ਨਿਭਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਹੋ, ਇੱਕ ਉਮੀਦ ਕਰ ਰਹੇ ਹੋ, ਇੱਕ ਉਮੰਗ ਕਰ ਰਹੇ ਹੋ, ਔਰ ਡੇ ਟੂ ਡੇ ਉਹ ਤੁਹਾਡਾ ਫਰੈਂਡ ਵੀ ਆ, ਤੁਹਾਡੇ ਨਾਲ ਉਹ ਪ੍ਰੇਮ ਸਨੇਹ ਵੀ ਕਰਦਾ, ਔਰ ਤੁਹਾਡੇ ਮਤਲਬ ਔਖੇ ਸੌਖੇ ਵੇਲੇ ਤੁਹਾਡੇ ਨਾਲ ਸਾਥ ਦੇਗਾ। ਮੇਰੇ ਹਿਸਾਬ ਦੇ ਨਾਲ ਦੇਖੋ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਿਜ ਪਾਠ ਬਹੁਤ ਵਾਰੀ ਕੀਤਾ, ਮੈਨੂੰ ਅੱਜ ਤੱਕ ਕੋਈ ਤੁੱਕ ਨਹੀਂ ਲੱਗੀ ਜਿਹੜੀ ਇਸ ਰਿਲੇਸ਼ਨਸ਼ਿਪ ਦੇ ਅਗੇਂਸਟ ਹੋਏ। ਮੈਂ ਹਮੇਸ਼ਾ ਗੁਰਬਾਣੀ ਨੂੰ ਸਪਿਰਿਚੁਅਲ ਇੰਟਰਕ੍ਰੋਸ ਦੇ ਵਿੱਚ, ਸਪਿਰਿਚੁਅਲ ਐਨਕਾਊਂਟਰਿੰਗ ਦੇ ਵਿੱਚ ਹੀ ਇੰਟਰਪ੍ਰੇਟ ਕਰਦਾ, ਉਹਨੂੰ ਫਿਜ਼ੀਕਲ ਡਾਇਮੈਂਸ਼ਨ 'ਚ ਮੈਂ ਨਹੀਂ ਲੈਂਦਾ। ਸੋ ਅਗਰ ਆਪਾਂ ਫਿਜ਼ੀਕਲ ਡਾਇਮੈਂਸ਼ਨ ਤੋਂ ਉੱਤੇ ਉੱਠ ਕੇ ਦੇਖਾਂਗੇ ਤਾਂ ਹੀ ਸਾਨੂੰ ਇਹਦੀ ਡੀਪਰ ਨੌਲੇਜ ਪਤਾ ਲੱਗੇਗੀ।
ਬਿਲਕੁਲ ਬਰਜਿੰਦਰ ਸਿੰਘ ਪਰਵਾਨਾ ਸਾਹਿਬ, ਇੱਕ ਵਾਰ ਫਿਰ ਮੈਂ ਤੁਹਾਡੇ ਕੋਲ ਹੀ ਆਵਾਂਗਾ, ਕਿਉਂਕਿ ਜਿਵੇਂ ਪਹਿਲਾਂ ਤੁਸੀਂ ਗੱਲਾਂ ਕੀਤੀਆਂ ਸੀ, ਔਰ ਇੱਕ ਵਾਰ ਫਿਰ ਮੈਂ ਤੁਹਾਡੇ ਤੋਂ ਜਾਣਾ ਚਾਹਾਂਗਾ, ਕਿਉਂਕਿ ਜਦੋਂ ਵੀ ਅਜਿਹੀਆਂ ਵਿਆਹਾਂ ਦੀਆਂ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਟੁੰਬਦੀਆਂ ਨੇ, ਅਤੇ ਫਿਰ ਇਹ ਵਾਲੀਆਂ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਸੋਸ਼ਲ ਮੀਡੀਆ ਦੇ ਟ੍ਰੋਲ ਵੀ ਹੁੰਦੀਆਂ ਨੇ, ਅਤੇ ਬਹੁਤ ਸਾਰਾ ਕੁਝ ਇਹਨਾਂ ਦੇ ਖਿਲਾਫ ਵੀ ਲਿਖਿਆ ਜਾਂਦਾ, ਇਹਨਾਂ ਦੇ ਹਿਮਾਇਤ ਵਿੱਚ ਵੀ ਲਿਖਿਆ ਜਾਂਦਾ, ਪਰ ਇਹਨਾਂ ਦੀ ਜਿਹੜੀ ਖਿਲਾਫਤ ਹੁੰਦੀ ਹੈ ਬਹੁਤ ਵੱਡੀ ਗਿਣਤੀ ਵਿੱਚ ਹੁੰਦੀ ਹੈ। ਸਾਡਾ ਇਹ ਪ੍ਰੋਗਰਾਮ ਇਹਨਾਂ ਨੂੰ ਪ੍ਰਮੋਟ ਕਰਨਾ ਨਹੀਂ ਹੈ, ਜਿਵੇਂ ਪਹਿਲਾਂ ਵੀ ਕਿਹਾ ਹੈਗਾ, ਪਰ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਲੋਕਾਂ ਦੇ ਭਰਮ ਭੁਲੇਖੇ ਦੂਰ ਕਰਨਾ ਬੜਾ ਜ਼ਰੂਰੀ ਹੁੰਦੇ ਨੇ, ਅਤੇ ਅਜਿਹੇ ਤਸਵੀਰਾਂ ਕੀ ਕਹਿੰਦੀਆਂ ਨੇ, ਆਪਣੇ ਆਪ ਵਿੱਚ ਕੀ ਸੁਨੇਹਾ ਦਿੰਦੀਆਂ ਨੇ, ਇਹ ਵੀ ਦੱਸਣਾ ਅੱਜ ਦੇ ਜ਼ਮਾਨੇ ਨੂੰ ਬਹੁਤ ਜ਼ਰੂਰੀ ਹੁੰਦਾ ਕਿ ਕਿਤੇ ਨਾ ਕਿਤੇ ਇਹਨਾਂ ਤਸਵੀਰਾਂ ਦੇ ਵਿੱਚ ਗਲਤੀਆਂ ਬਹੁਤ ਜ਼ਿਆਦਾ ਹੋਈਆਂ ਨੇ, ਉਹਨਾਂ ਗਲਤੀਆਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ। ਜਿਵੇਂ ਤੁਸੀਂ ਕਿਹਾ, ਸਾਨੂੰ ਇਤਰਾਜ਼ ਨਹੀਂ ਹੈ, ਇਹਦਾ ਕੋਰਟ ਮੈਰਿਜ ਵੀ ਹੋ ਸਕਦੀ ਹੈ, ਅਨੰਤ ਕਾਰਜ ਜ਼ਰੂਰੀ ਨਹੀਂ ਸੀ ਇੱਥੇ। ਕੀ ਕਹਿਣਾ ਚਾਹੋਗੇ ਬਰਜਿੰਦਰ ਜੀ? ਸਭ ਤੋਂ ਪਹਿਲਾਂ ਤਾਂ ਭੈਣ ਪੁਸ਼ਪਿੰਦਰ ਕੌਰ ਵੀਰ ਜਿੱਤਰ ਸਿੰਘ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਭੈਣ ਪੁਸ਼ਪਿੰਦਰ ਕੌਰ ਜੀ ਨੇ ਜਦੋਂ ਗੱਲ ਕੀਤੀ ਔਰਤਾਂ ਦੀ ਵੀ ਔਰਤਾਂ ਨੂੰ ਖੁੱਲ੍ਹ ਮਿਲਣੀ ਚਾਹੀਦੀ ਆ, ਤੇ ਮੈਂ ਭੈਣ ਪੁਸ਼ਪਿੰਦਰ ਕੌਰ ਜੀ ਨੂੰ ਦੱਸਣਾ ਚਾਹੁੰਦਾ ਵੀ ਔਰਤ ਨੂੰ ਸਭ ਤੋਂ ਵੱਡੀ ਖੁੱਲ੍ਹ, ਸਭ ਤੋਂ ਵੱਡੀ ਆਜ਼ਾਦੀ ਜਿਹੜੀ ਆ ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਹੀ ਮਿਲੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਕਿਹਾ ਸੀ, ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਨਾਨਕ ਦੇਵ ਜੀ ਦੇ ਘਰ ਤੋਂ ਬਿਨਾਂ ਕੋਈ ਔਰਤ ਨੂੰ ਕਿਤੇ ਆਜ਼ਾਦੀ ਨਹੀਂ ਮਿਲੀ, ਭਾਵੇਂ ਕੁੱਲ ਦੁਨੀਆ ਦੇ ਧਰਮ ਦੇਖ ਲਓ। ਉਸ ਤੋਂ ਬਾਅਦ ਦੂਜੀ ਗੱਲ ਜਿਹੜੀ ਭੈਣ ਜੀ ਨੇ ਕੀਤੀ ਵੀ ਪੁਰਖ ਏਕ ਹੈ ਸਗਲੀ ਨਾਰ ਸਵਾਈ, ਬਾਣੀ ਦੀ ਪੰਕਤੀ ਪੜ੍ਹੀ ਹੈ ਵੀ ਇਸ ਸੰਸਾਰ ਵਿੱਚ ਜਿਹੜਾ ਪੁਰਖ ਹੈ, ਹੁਣ ਧਿਆਨ ਦਿਓ ਇੱਥੇ, ਵੀ ਜਿਹੜਾ ਪੁਰਖ ਹੈ ਪਰਮੇਸ਼ਰ ਹੈ ਉਹ ਇੱਕੋ ਅਕਾਲ ਪੁਰਖ ਵਾਹਿਗੁਰੂ ਹੈ, ਬਾਕੀ ਸਾਰੀਆਂ ਜਿਹੜੀਆਂ ਨੇ ਉਹ ਔਰਤਾਂ ਨੇ। ਕਿਤੇ ਨਾ ਕਿਤੇ ਔਰਤ ਸ਼ਬਦ ਤੇ ਨਾਲ ਆਇਆ ਨਾ, ਵੀ ਜੇ ਉਹ ਪੁਰਖ ਹੈ, ਪੁਰਖ ਤਾਂ ਇੱਕ ਪੁਰਖ ਤਾਂ ਹੈ ਨਾ, ਤੇ ਜਦੋਂ ਆਪਾਂ ਕਰਦੇ ਹਾਂ ਆਤਮਾ ਦੀ, ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਵੀ ਜਿਹੜੀ ਹੈ ਆਤਮਾ, ਅਸੀਂ ਵੀ ਖੁਦ ਕਹਿੰਦੇ ਵੀ ਆਤਮਾ ਪ੍ਰਾਤਮਾ ਇੱਕੋ ਕਰ ਅੰਤਰ ਕੀ ਦੁਬਧ ਅੰਤਰ ਜਰਾ, ਵੀ ਜਿਹੜਾ ਇਹ ਵਿਆਹ ਆਤਮਾ ਤੇ ਪਰਮਾਤਮਾ ਦੀ ਗੱਲ ਕਰ ਰਹੇ ਨੇ, ਉਹ ਪਰਮਾਤਮਾ ਪੁਰਖ ਹੈ ਪਰ ਜਿਹੜੀ ਆਤਮਾ ਹੈ ਉਹਨੂੰ ਇੱਕ ਜੀਵ ਇਸਤਰੀ ਉਹਨੂੰ ਕਥਨ ਕੀਤਾ ਗਿਆ ਗੁਰਬਾਣੀ ਵਿੱਚ। ਗੁਰਬਾਣੀ ਜਿੰਨੀ ਵੀ ਉਚਾਰਨ ਕੀਤੀ ਗਈ ਹੈ ਇਸ ਗੱਲ ਨੂੰ ਧਿਆਨ ਚ ਰੱਖਿਓ, ਮਹਾਰਾਜ ਜੀ ਨੇ ਆਪਣੇ ਆਪ ਨੂੰ ਜੀਵ ਰੂਪ ਇਸਤਰੀ ਆਪਣੇ ਆਪ ਨੂੰ ਸੰਬੋਧਨ ਕਰਕੇ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਪਤੀ ਪਰਮੇਸ਼ਰ ਸੰਬੋਧਨ ਕਰਕੇ ਬਾਣੀ ਰਚੀ ਹੈ। ਸੋ ਉੱਥੇ ਇਸ ਗੱਲ ਨੂੰ ਧਿਆਨ ਚ ਰੱਖੋ ਵੀ ਜਿਹੜਾ ਉਹਨਾਂ ਦਾ ਵਿਆਹ ਹੋ ਰਿਹਾ ਉਹ ਆਤਮਾ ਪਰਮਾਤਮਾ ਦਾ ਵਿਆਹ ਨਹੀਂ ਹੋ ਰਿਹਾ, ਉਹ ਬ੍ਰਹਮ ਗਿਆਨੀਆਂ ਵਾਲੀ ਅਵਸਥਾ ਦਾ ਵਿਆਹ ਨਹੀਂ ਹੋ ਰਿਹਾ। ਜੇ ਤੁਸੀਂ ਕਹੋ ਵੀ ਉੱਥੇ ਆਤਮਾ ਪਰਮਾਤਮਾ ਨੇ ਵੀ ਪਰਮੇਸ਼ਰ ਦੇ ਵਿੱਚ ਉਹ ਇੱਕ ਮਿਕ ਹੋ ਗਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਖੀ ਰੱਖ ਲਿਆ ਕਿ ਉਹ ਪਰਮੇਸ਼ਰ ਵਿੱਚ ਇੱਕ ਮਿਕ ਹੋ ਗਏ, ਨਹੀਂ, ਇਹ ਬਿਲਕੁਲ ਗੁਰਮਤ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹਾਂ ਮੈਂ ਫਿਰ ਵਾਰ ਵਾਰ ਕਹਿ ਰਿਹਾ, ਭੈਣ ਪੁਸ਼ਪਿੰਦਰ ਕੌਰ ਜੀ ਬੈਠੇ ਨੇ ਜਾਂ ਡਾਕਟਰ ਪ੍ਰਗਟ ਸਿੰਘ ਜੀ ਬੈਠੇ ਨੇ, ਡਾਕਟਰ ਪ੍ਰਗਟ ਸਿੰਘ ਨੇ ਇੱਕ ਬੜੀ ਵਧੀਆ ਗੱਲ ਨਾਲ ਇਹ ਵੀ ਕਹੀ ਆ ਵੀ ਜਿਹੜੀਆਂ ਵਰਮਾਲਾ ਪਾਉਣੀਆਂ ਜਾਂ ਕੁਰਸੀਆਂ ਰੱਖਣੀਆਂ, ਮੈਨੂੰ ਮੈਨੂੰ ਖੁਸ਼ੀ ਆ ਵੀ ਅਮੈਰੀਕਾ ਦੇ ਵਿੱਚ ਰਹਿ ਕੇ ਵੀ ਇੱਦਾਂ ਦੀ ਸੋਚ ਜਿਹੜੀ ਆ ਜਿਹਨੂੰ ਆਪਾਂ ਅੱਜ ਪ੍ਰਚਾਰ ਕਰ ਕਰਕੇ ਦੱਸ ਰਹੇ ਹਾਂ ਐਸੀ ਸੋਚ ਰੱਖਦੇ ਨੇ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੁਣ ਭੈਣ ਪੁਸ਼ਪਿੰਦਰ ਕੌਰ ਜੀ ਨੂੰ ਮੈਂ ਪੁੱਛਣਾ ਚਾਹਾਂਗਾ, ਤੁਹਾਡੀ ਬੇਟੀ ਕਿਸੇ ਲੜਕੀ ਨਾਲ ਵਿਆਹ ਕਰਾ ਲਏ ਜਾਂ ਤੁਹਾਡਾ ਬੇਟਾ ਕਿਸੇ ਬੇਟੇ ਨਾਲ ਵਿਆਹ ਕਰਾ ਲਏ ਜਾਂ ਆਪਾਂ ਸਾਰੇ ਇਸੇ ਪਾਸੇ ਤੁਰ ਪਈਏ, ਤਾਂ ਆਉਣ ਵਾਲੇ ਸਮੇਂ ਵਿੱਚ ਮੈਂ ਤੁਹਾਨੂੰ ਦੱਸੋ ਵੀ ਆਪਣੀ ਜਨਰੇਸ਼ਨ 'ਚ ਵਾਧਾ ਕਿਵੇਂ ਹੋਏਗਾ। ਫਿਰ ਦੂਜੀ ਗੱਲ, ਇੱਕ ਡਾਕਟਰ ਸਾਹਿਬ ਜੀ ਨੇ ਗੱਲ ਕੀਤੀ ਹੈ ਵੀ ਧਰਮ ਦੇ ਵਿੱਚ ਕੋਈ ਕੱਟੜਪੁਣਾ ਨਹੀਂ ਜਾਂ ਧਰਮ ਦੀ ਗੱਲ ਨਹੀਂ, ਇੱਦਾਂ ਦੇ ਇੱਕ ਬਾਕਸ ਬਣਾ ਕੇ ਰੱਖਣਾ ਚਾਹੀਦਾ, ਖੋਲ੍ਹਣਾ ਚਾਹੀਦਾ। ਮੈਂ ਡਾਕਟਰ ਸਾਹਿਬ ਨੂੰ ਗੱਲ ਦੱਸਦਾ, ਮੈਂ ਡਾਕਟਰ ਸਾਹਿਬ ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਕੱਟੜ ਧਰਮ ਜਿਹੜਾ ਮੰਨਿਆ ਜਾਂਦਾ ਨਾ ਉਹ ਇਸਲਾਮ ਮੰਨਿਆ ਜਾਂਦਾ ਵੀ ਕੱਟੜਪੁਣਾ, ਤੇ ਇਸ ਗੱਲ ਨੂੰ ਤੁਸੀਂ ਸਟੱਡੀ ਜ਼ਰੂਰ ਕਰਿਓ ਕਿ ਜਿਹੜੀ ਧਰਮ ਪਰਿਵਰਤਨ ਦੀ ਰੇਸ਼ੋ ਹੈ ਉਹ ਸਭ ਤੋਂ ਵੱਧ ਮੁਸਲਮਾਨ ਹੀ ਹੈ, ਜਦਕਿ ਮੁਸਲਮਾਨਾਂ ਦਾ ਧਰਮ ਸਟ੍ਰਿਕਟ ਬਹੁਤ ਹੈ, ਸਖ਼ਤ ਬਹੁਤ ਹੈ ਆਪਾਂ ਕਹਿ ਦਿੰਦੇ ਹਾਂ, ਪਰ ਅੱਜ ਜੇ ਧਰਮ ਪਰਿਵਰਤਨ ਦੀ ਜੇ ਰੇਸ਼ੋ ਕੱਢੀ ਜਾਵੇ ਆਲ ਓਵਰ ਵਰਲਡ ਦੇ ਵਿੱਚ ਤੇ ਲੋਕ ਜਿਹੜੇ ਨੇ ਵੱਧ ਮੁਸਲਮਾਨ ਜਿਹੜੇ ਜਿਹੜੇ ਬਣ ਰਹੇ ਨੇ। ਸੋ ਕੱਟੜਪੁਣੇ ਦੇ ਕਰਕੇ ਨਹੀਂ ਕਹਿ ਸਕਦੇ ਵੀ ਆਪਾਂ ਲੋਕ ਜਿਹੜੇ ਨੇ ਉਹ ਧਰਮ, ਇਹ ਆਪਣੀ ਆਪਣੀ ਸੋਚ ਆਪਣਾ ਆਪਣਾ ਵਿਚਾਰ ਹੈ, ਪਰ ਜੇ ਆਪਾਂ ਇਸ ਚੀਜ਼ ਨੂੰ ਖੁੱਲ੍ਹ ਦੇ ਦਈਏ ਤਾਂ ਜਿਵੇਂ ਭੈਣ ਜੀ ਨੇ ਕਿਹਾ ਸਾਡੇ ਵੱਲੋਂ ਇਹ ਨਹੀਂ, ਮੈਂ ਫਿਰ ਕਹਿ ਰਿਹਾ ਕਿ ਉਹ ਵਿਆਹ ਕਰਾਉਣ ਨਾ ਕਰਾਉਣ ਸਾਡੇ ਵੱਲੋਂ ਕੋਈ ਉਹਨਾਂ ਨੂੰ ਖੁੱਲ੍ਹ ਇਹ ਨਹੀਂ ਹੈ ਵੀ ਅਸੀਂ ਰੋਕ ਰਹੇ ਹਾਂ, ਉਹ ਆਪਣੀ ਜ਼ਿੰਦਗੀ ਆ ਜੀਣ। ਪਰ ਜੇ ਹਰ ਕੋਈ ਇਨਸਾਨ ਜਿਵੇਂ ਵੀਰ ਜਿੱਤਰ ਸਿੰਘ ਨੇ ਕਿਹਾ ਵੀ ਜਿਹੜੀ ਸਿੱਖ ਕੌਮ ਹੈ ਨਾ ਇਹ ਸੂਰਮਿਆਂ ਦੀ, ਯੋਧਿਆਂ ਦੀ ਤੇ ਮਤਲਬ ਵਿਦਵਾਨਾਂ ਦੀ ਕੌਮ ਰਹੀ ਆ, ਸਾਡੀ ਕੌਮ ਜੇ ਅੱਜ ਅਮੈਰੀਕਾ 'ਚ ਵੀ ਬੈਠੇ ਹੋ ਨਾ ਤੁਸੀਂ, ਕੈਨੇਡਾ 'ਚ ਵੀ ਬੈਠੇ ਹੋ ਨਾ, ਤੇ ਉੱਥੇ ਸਭ ਤੋਂ ਪਹਿਲਾਂ ਗੱਲ ਜਿਹੜੀ ਆ ਸਿੱਖ ਕੌਮ ਦੇ ਯੋਧਿਆਂ ਦੀ ਗੱਲ ਹੁੰਦੀ ਆ, ਸੂਰਮਿਆਂ ਦੀ ਗੱਲ ਹੁੰਦੀ ਆ, ਥਾਂ ਥਾਂ ਤੇ ਸਟੈਚੂ ਜਿਹੜੇ ਲੱਗੇ ਨੇ ਨਾ, ਮਾਫ਼ ਕਰਨਾ
ਉਹ ਨਚਾਰਾਂ ਦੇ ਨਹੀਂ ਲੱਗੇ ਹੋਏ, ਉਹ ਫੌਜੀਆਂ ਦੇ ਤੁਹਾਨੂੰ ਲੱਗੇ ਮਿਲਣਗੇ, ਉਹ ਸੂਰਮਿਆਂ ਦੇ ਲੱਗੇ ਮਿਲਣਗੇ। ਸੋ ਸਾਡਾ ਇਤਿਹਾਸ ਸੂਰਮਤਾਈ ਨਾਲ ਬਣਿਆ। ਸੋ ਜੇ ਇਦਾਂ ਦੀਆਂ ਗੱਲਾਂ ਨੂੰ ਅਸੀਂ ਵਧਾਵਾ ਦੇਣ ਲੱਗ ਗਏ ਤਾਂ ਜਿਹੜਾ ਫਿਊਚਰ ਹੈ, ਆਉਣ ਵਾਲਾ ਸਮਾਂ, ਤੇ ਜਿੱਥੇ ਅਸੀਂ ਕਹਿੰਦੇ ਸੀ ਨਾ ਲੈ ਵੀ ਫਲਾਣੇ ਮਾਂ ਨੇ ਸੂਰਮਾ ਜੰਮਿਆ, ਤੇ ਉੱਥੇ ਲੋਕਾਂ ਨੇ ਕਿਹਾ ਲੈ ਵੀ ਫਲਾਣੇ ਦੇ ਪੁੱਤ ਨੇ ਫਲਾਣੇ ਦੇ ਪੁੱਤ ਨਾਲ ਵਿਆਹ ਕਰਾ ਲਿਆ, ਫਲਾਣੇ ਦੀ ਕੁੜੀ ਨੇ ਫਲਾਣੇ ਦੀ ਕੁੜੀ ਨਾਲ ਵਿਆਹ ਕਰਾ ਲਿਆ। ਸੋ ਮੈਂ ਇਹ ਗੱਲ ਬਰਜਿੰਦਰ ਜੀ ਦਾ ਲੱਗਦਾ ਕਿ ਨੈਟਵਰਕ ਥੋੜਾ ਜਿਹਾ ਦਰੁਸਤ ਨਹੀਂ ਹੈ। ਪੁਸ਼ਪਿੰਦਰ ਜੀ ਮੈਂ ਤੁਹਾਡੇ ਕੋਲ ਆ ਜੀ, ਬਰਜਿੰਦਰ ਜੀ ਲੱਗਦਾ ਤੁਹਾਡਾ ਨਾ ਨੈਟਵਰਕ ਖਰਾਬ ਹੋ ਰਿਹਾ, ਅਸੀਂ ਪੁਸ਼ਪਿੰਦਰ ਜੀ ਕੋਲ ਆਉਂਦੇ ਹਾਂ। ਪੁਸ਼ਪਿੰਦਰ ਜੀ ਇੱਥੇ ਮੈਂ ਤੁਹਾਡੇ ਤੋਂ ਜਾਣਾ ਚਾਹਾਂਗਾ, ਜੋ ਤਾਂ ਪਰਵਾਨਾ ਸਾਹਿਬ ਨੇ ਗੱਲਾਂ ਕਹੀਆਂ ਨੇ ਉਹ ਵੀ, ਪਰ ਅਸੀਂ ਕਿਸੇ ਤੇ ਪਰਸਨਲ ਅਟੈਕ ਨਹੀਂ ਕਰਨਾ। ਪਰਵਾਨਾ ਸਾਹਿਬ ਮੈਂ ਇੱਥੇ ਬੇਨਤੀ ਕਰਾਂਗਾ ਕਿ ਕਿਸੇ ਤੇ ਅਸੀਂ ਪਰਸਨਲ ਅਟੈਕ ਨਾ ਕਰੀਏ, ਕਿ ਅਸੀਂ ਕਿਸੇ ਦੇ ਧੀ ਜਾਂ ਕਿਸੇ ਅਸੀਂ ਪੁੱਤਰ ਦੀ ਗੱਲ ਨਾ ਕਰੀਏ, ਸਿੱਧਾ ਡਾਇਰੈਕਟਲੀ ਅਟੈਕ ਨਾ ਕਰੀਏ, ਪਰ ਇੱਥੇ ਮੈਂ ਜ਼ਰੂਰ ਪੁਸ਼ਪਿੰਦਰ ਜੀ ਕੋਲ ਜਾਣਾ ਚਾਹੁੰਦਾ। ਮੈਨੂੰ ਮੈਨੂੰ ਆਪਣੇ ਤੇ ਲਾ ਲਓ ਵੀ ਮੈਂ ਆਪਣੀ ਧੀ ਦਾ ਵਿਆਹ ਕਰਾਂ, ਧੀ ਨਾ ਹੋ ਜੇ, ਮੇਰੇ ਪੁੱਤ ਦਾ ਵਿਆਹ ਪੁੱਤ ਨਾ ਹੋ ਜੇ, ਆਪਾਂ ਆਪਣੀ ਗੱਲ ਹੀ ਕਰ ਲੈਂਦੇ ਹਾਂ, ਕਿਸੇ ਤੇ ਅਟੈਕ ਨਹੀਂ ਕਰ ਰਿਹਾ ਮੈਂ। ਆਪਾਂ ਸ੍ਰਿਸ਼ਟੀ ਦੀ ਜਦੋਂ ਗੱਲ ਕਰਦੇ ਹਾਂ, ਸ੍ਰਿਸ਼ਟੀ ਦੀ ਪੈਦਾਵਾਰ ਦੀ ਗੱਲ ਕਰਦੇ ਹਾਂ, ਤੇ ਕੁਦਰਤ ਦੇ ਨਿਯਮਾਂ ਦੀ ਗੱਲ ਕਰਦੇ ਹਾਂ, ਕਿੱਥੇ ਜਾਣਗੇ। ਉਧਰ ਵੀ ਆਣਾ ਬਰਜਿੰਦਰ ਜੀ, ਮੈਂ ਉਧਰ ਵੀ ਆਣਾ। ਪੁਸ਼ਪਿੰਦਰ ਜੀ ਠੀਕ ਹੈ, ਸ੍ਰਿਸ਼ਟੀ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਹੋ ਗਏ, ਦੂਜੇ ਪਾਸੇ ਪੰਜਾਬੀ ਸੱਭਿਆਚਾਰ ਸੁਰਜਿਤ ਰਹੇ, ਸਿੱਖਾਂ ਦੀਆਂ ਕਦਰਾਂ ਕੀਮਤਾਂ ਨੂੰ ਠੇਸ ਨਾ ਪਹੁੰਚੇ, ਇਸ ਲਈ ਕੀ ਕਰਨਾ ਚਾਹੀਦਾ? ਜੋ ਸਮਲਿੰਗੀ ਜਦੋਂ ਸਮਲਿੰਗੀ ਰਿਸ਼ਤਿਆਂ ਦਾ ਅਸੀਂ ਜ਼ਿਕਰ ਕੀਤਾ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲਾ ਜਿਹੜਾ ਭਵਿੱਖ ਹੋਏਗਾ ਕਿਸ ਤਰ੍ਹਾਂ ਦਾ ਹੋਏਗਾ, ਕਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਨੂੰ ਸਿੱਖਾਂ ਦੀਆਂ ਕਦਰਾਂ ਕੀਮਤਾਂ ਨੂੰ ਸੁਰਜਿਤ ਰੱਖਿਆ ਜਾ ਸਕਦਾ ਹੈ? ਦੇਖੋ, ਜਿੱਥੇ ਤੱਕ ਮੇਰਾ ਖਿਆਲ ਹੈ ਕਿ ਜਿਹੜੇ ਇਹ ਜੈਂਡਰ ਰੋਲਸ ਬਣਾਏ ਨੇ, ਜਿਹੜੇ ਰਿਸ਼ਤੇ ਬਣਾਏ ਨੇ, ਜਿਹੜਾ ਔਰਤ ਇਹ ਕਰੇਗੀ ਤੇ ਆਦਮੀ ਇਹ ਕਰੇਗਾ, ਔਰਤ ਦੀ ਇਹ ਥਾਂ ਹੈ ਤੇ ਆਦਮੀ ਦੀ ਇਹ ਥਾਂ ਹੈ, ਇਹ ਇਨਸਾਨਾਂ ਦੇ ਬਣਾਏ ਹੋਏ ਨੇ, ਤੇ ਐਟਮ ਬੰਬ ਵੀ ਇਨਸਾਨਾਂ ਨੇ ਬਣਾਏ ਹੋਏ ਨੇ। ਠੀਕ ਹੈ, ਇਨਸਾਨ ਗਲਤੀ ਕਰ ਸਕਦੇ ਨੇ, ਪਰ ਰੱਬ ਗਲਤੀ ਨਹੀਂ ਕਰ ਸਕਦੇ। ਜਿਵੇਂ ਕਬੀਰ ਜੀ ਕਹਿੰਦੇ ਨੇ, ਮਾਟੀ ਇੱਕ ਅੰਤ ਕਰ ਸਾਜੀ ਸਾਜਨ ਹਾਰੇ, ਨਾ ਕਿਛ ਪੋਛ ਮਾਟੀ ਕੇ ਭਾਂਡੇ, ਨਾ ਕਿਛ ਪੋਛ ਕੁੰਬਾਰੇ, ਸਭ ਮੈਂ ਸੱਚਾ ਏਕੋ ਸੋਈ, ਤਿਸਕਾ ਕੀਆ ਸਭ ਕੁਛ ਹੋਈ। ਮੈਂ ਕੌਣ ਆ ਕਿਸੇ ਨੂੰ ਦੱਸਣ ਵਾਲੀ ਕਿ ਤੂੰ ਕਿਹਦੇ ਨਾਲ ਵਿਆਹ ਕਰ, ਤੂੰ ਕਿਹਦੇ ਨਾਲ ਰਹਿ ਜਾ ਕੇ, ਤੂੰ ਕਿਸ ਤਰ੍ਹਾਂ ਕਰ। ਹਾਂ, ਮੈਂ ਪੂਰੀ ਸਹਿਮਤੀ ਰੱਖਦੀ ਹਾਂ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਬੇਅਦਬੀ ਨਹੀਂ ਹੋਣੀ ਚਾਹੀਦੀ, ਪਰ ਮੈਂ ਇਹ ਵੀ ਯਕੀਨ ਕਰਦੀ ਹਾਂ ਕਿ ਰਿਸ਼ਤੇ ਸੰਜੋਗ ਵਾਹਿਗੁਰੂ ਵੱਲੋਂ ਲਿਖੇ ਹੁੰਦੇ ਨੇ। ਜਿੱਥੇ ਤੱਕ ਮੇਰੀ ਬੱਚੀ ਦੀ ਹੈ, ਮੇਰੇ ਬੱਚੇ ਦੇ ਵਿਆਹ ਕਰਾਉਣ ਦੀ ਗੱਲ ਹੈ, ਤਾਂ ਮੈਂ ਇਹਨੂੰ ਕਹਿਣਾ ਚਾਹਾਂਗੀ ਕਿ ਸਾਨੂੰ ਪਿਆਰ ਕਰਨਾ ਸਿੱਖਣਾ ਚਾਹੀਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ ਤੇ ਅਸੀਂ ਉਹ ਜੋ ਵੀ ਕਰਦੇ ਹਾਂ ਅੰਤ ਦੇ ਵਿੱਚ ਅਸੀਂ ਉਹਨੂੰ ਕਬੂਲਦੇ ਹਾਂ। ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਕਰਦੇ ਹਾਂ, ਤੇ ਸਾਨੂੰ ਇਹ ਸ਼ੋਭਾ ਨਹੀਂ ਦਿੰਦਾ ਸਿੱਖ ਹੋ ਕੇ ਕਿ ਅਸੀਂ ਕਿਸੇ ਬੱਚੇ ਦੀ ਜੱਜਮੈਂਟ ਕਰੀਏ, ਕਿਸੇ ਹੋਰ ਦੇ ਬੱਚੇ ਦੇ ਵਿੱਚ ਨੁਕਸ ਕੱਢੀਏ। ਜੇ ਉਹ ਮੈਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ, ਜੇ ਸਾਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ, ਗੱਲ ਸੁਣੋ, ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਵਿਆਹ ਹੁੰਦੇ ਨੇ ਔਰਤ ਤੇ ਮਰਦ, ਕਿੰਨੀ ਡੋਮੈਸਟਿਕ ਅਬਿਊਜ਼ ਸਾਡੀ ਫੈਮਿਲੀਜ਼ ਵਿੱਚ ਹੈਗੀ ਹੈ, ਕਿ ਉਹਨਾਂ ਦੇ ਵਿਆਹ ਜਦੋਂ ਉਹਨਾਂ ਨੇ ਕੀਤੇ ਉਹ ਬਣ ਗਏ, ਇੱਕ ਜੋਤੀ ਬਣ ਗਏ? ਨਹੀਂ, ਕਿੰਨੇ ਸਰਦਾਰਾਂ ਦੇ ਘਰ, ਕਿੰਨੇ ਸਿੱਖਾਂ ਦੇ ਘਰ ਕਿੰਨੇ ਕ੍ਰਾਈਮ ਹੁੰਦੇ ਨੇ, ਕਿੰਨਾ ਜ਼ੁਲਮ ਹੁੰਦਾ ਔਰਤਾਂ ਦੇ ਉੱਤੇ। ਕਿਉਂ? ਜੇਕਰ ਇਹ ਔਰਤ ਮਰਦ ਦਾ ਰਿਸ਼ਤਾ ਹੀ ਪਵਿੱਤਰ ਹੁੰਦਾ ਤਾਂ ਉਹ ਕਿਉਂ ਹੋਣਾ ਚਾਹੀਦਾ ਸੀ? ਮੇਰੇ ਖਿਆਲ ਦੇ ਵਿੱਚ, ਮੈਂ ਫਿਰ ਇਹੀ ਬੇਨਤੀ ਕਰਾਂਗੀ, ਮੈਂ ਕਿਸੇ ਦਾ ਮਨ ਨਹੀਂ ਦੁਖਾਉਣਾ ਚਾਹੁੰਦੀ, ਮੈਂ ਗੁਰਮਤ ਤੋਂ ਦੂਰ ਨਹੀਂ ਜਾਣਾ ਚਾਹੁੰਦੀ, ਮੈਂ ਮੰਨਦੀ ਹਾਂ ਗੁਰੂ ਦੇ ਨਾਲ ਮੈਨੂੰ ਪਿਆਰ ਹੈ, ਮੈਨੂੰ ਗੁਰਮਤ ਨਾਲ ਪਿਆਰ ਹੈ, ਬੇਅਦਬੀ ਨਹੀਂ ਹੋਣਾ ਹੋਣੀ ਚਾਹੀਦੀ। ਪਰ ਮੇਰੇ ਖਿਆਲ ਦੇ ਵਿੱਚ ਜੇਕਰ ਦੋ ਇਨਸਾਨ ਜੋ ਆਪਸ ਵਿੱਚ ਪਿਆਰ ਕਰਦੇ ਨੇ, ਜੇ ਉਹਨਾਂ ਨੂੰ ਆਪਸ ਵਿੱਚ ਵਿਆਹ ਕਰਾ ਕੇ ਉਹਨਾਂ ਨੇ ਜ਼ਿੰਦਗੀ ਬਿਤਾਉਣੀ ਹੈ, ਜੇ ਉਹਨਾਂ ਨੇ ਬੱਚੇ ਨਹੀਂ ਕਰਨੇ, ਕਿਸੇ ਹੋਰ ਦੇ ਬੱਚੇ ਨੂੰ ਪਾਲਣਗੇ, ਅਡਾਪਟ ਕਰ ਲੈਣਗੇ, ਤਾਂ ਉਹਨਾਂ ਨੂੰ ਸਮੁੱਚੀ ਫਰੀਡਮ ਹੋਣੀ ਚਾਹੀਦੀ ਹੈ, ਉਹਨਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਆਜ਼ਾਦੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪੂਰੇ ਹੱਕ ਹੋਣੇ ਚਾਹੀਦੇ ਨੇ ਮੇਰੇ ਖਿਆਲ ਵਿੱਚ। ਠੀਕ ਹੈ ਜੀ, ਬਜੇਤਾ ਸਿੰਘ ਜੀ ਤੁਹਾਡੇ ਕੋਲ ਇੱਕ ਵਾਰ ਫਿਰ ਤੋਂ ਆਉਣਾ, ਤੁਸੀਂ ਕਿੰਨਾ ਕੁ ਸਹਿਮਤੀ ਇੱਥੇ ਪ੍ਰਗਟ ਕਰੋਗੇ, ਕਿਉਂਕਿ ਪੁਸ਼ਪਿੰਦਰ ਜੀ ਔਰ ਡਾਕਟਰ ਪ੍ਰਗਟ ਜੀ ਨੇ ਹਿਮਾਇਤ ਵੀ ਕੀਤੀ ਹੈ, ਪਰ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਸਿੱਖ ਰਹਿਤ ਮਰਿਆਦਾ ਦੀ ਵੀ ਖਾਸ ਤਵੱਜੋ ਇੱਥੇ ਦਿੱਤੀ ਜਾਣੀ ਚਾਹੀਦੀ ਹੈ, ਕਿ ਉਹਨਾਂ ਦੀ ਕੋਈ ਕਦਰਾਂ ਕੀਮਤਾਂ 'ਚ ਠੇਸ ਨਾ ਪਹੁੰਚੇ। ਬਜੇਤਰ ਸਿੰਘ ਜੀ ਹਾਂਜੀ ਬਿਲਕੁਲ ਜੀ, ਇੱਥੇ ਮੈਨੂੰ ਇੱਕ ਬਚਨ ਚੇਤੇ ਆਇਆ ਮਸਕੀਨ ਸਾਹਿਬ ਜੀ ਦਾ, ਤੇ ਮਸਕੀਨ ਸਾਹਿਬ ਜੀ ਕਿਹਾ ਕਰਦੇ ਸਨ ਕਿ ਸੰਸਾਰ ਦੇ ਵਿੱਚ ਜੇ ਸਾਰੇ ਭਿਕਸ਼ੂ ਹੋ ਜਾਣ ਤੇ ਸੰਸਾਰ ਦੀ ਹਾਲਤ ਕੀ ਹੋਏਗੀ। ਇਵੇਂ ਹੈ ਕਿ ਜੇ ਸੰਸਾਰ ਵਿੱਚ ਸਾਰੇ ਸਮਲਿੰਗੀ ਹੋ ਜਾਣ ਤੇ ਫਿਰ ਸੰਸਾਰ ਕਿਵੇਂ ਚੱਲੇਗਾ? ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਪਰ ਜੋ ਇਹਨਾਂ ਨੇ ਗੱਲ ਕੀਤੀ ਹੈ, ਡਾਕਟਰ ਸਾਹਿਬ ਨੇ ਕੀਤੀ ਹੈ, ਭੈਣ ਜੀ ਪੁਸ਼ਪਿੰਦਰ ਕੌਰ ਜੀ ਕਰ ਰਹੇ ਨੇ, ਬਿਲਕੁਲ ਅਸੀਂ ਸਹਿਮਤ ਹਾਂ ਕਿ ਸੰਸਾਰ ਵਿੱਚ ਜੋ ਸਮਾਜ ਨੇ ਇਹਨਾਂ ਨੂੰ ਪ੍ਰਵਾਨਤਾ ਦਿੱਤੀ ਹੈਗੀ ਹੈ।
ਜਿਤਾ ਜੀ ਤੁਹਾਡੀ ਆਵਾਜ਼ ਸਾਡੇ ਤੱਕ ਨਹੀਂ ਪਹੁੰਚ ਪਾ ਰਹੀ, ਇੱਕ ਵਾਰੀ ਦੁਬਾਰਾ ਆਪਣੀ ਗੱਲ ਨੂੰ ਕੰਪਲੀਟ ਕਰੋ ਪਲੀਜ਼। ਲੱਗਦਾ ਉਹਨਾਂ ਦਾ ਨੈਟਵਰਕ ਨਹੀਂ ਮਿਲ ਪਾ ਰਿਹਾ। ਪਰਵਾਨਾ ਸਾਹਿਬ ਇੱਕ ਵਾਰੀ ਫਿਰ ਤੁਹਾਡੇ ਕੋਲ ਹੀ ਆਵਾਂਗਾ ਮੈਂ, ਕਿਉਂਕਿ ਤੁਸੀਂ ਕਿ ਇੱਥੇ ਕਹੋਗੇ ਕਿ ਪੰਜਾਬੀ ਸੱਭਿਆਚਾਰ ਸੁਰਜਿਤ ਰਹੇ, ਸਿੱਖਾਂ ਦੀਆਂ ਕਦਰਾਂ ਕੀਮਤਾਂ ਨੂੰ ਠੇਸ ਨਾ ਪਹੁੰਚੇ, ਆਉਣ ਵਾਲਾ ਭਵਿੱਖ ਕੀ ਤੁਸੀਂ ਦੇਖਦੇ ਹੋ ਜਦੋਂ ਕਿ ਅਸੀਂ ਸਮਲਿੰਗੀ ਰਿਸ਼ਤਿਆਂ ਦਾ ਇੱਥੇ ਜ਼ਿਕਰ ਅਸੀਂ ਕਰਦੇ ਹਾਂ? ਹੁਣ ਮੈਂ ਨਾ ਆਪਣੀ ਗੱਲ ਨਹੀਂ ਕਰ ਰਿਹਾ, ਭੈਣ ਜੀ ਦੀ ਗੱਲ ਕਰ ਰਿਹਾ ਵੀ ਅਸੀਂ ਨਹੀਂ ਚਾਹੁੰਦੇ ਵੀ ਸਿੱਖ ਦੇ ਮਨ ਨੂੰ ਠੇਸ ਪਹੁੰਚੇ ਜਾਂ ਰਹਿਤ ਮਰਿਆਦਾ ਦੇ ਅਨੁਸਾਰ ਉਹਨਾਂ ਨੇ ਆਪ ਗੱਲ ਕੀਤੀ ਹੈ। ਅਸੀਂ ਤਾਂ ਸ਼ੁਰੂਆਤ ਵਿੱਚ ਹੀ ਇਹ ਗੱਲ ਕੀਤੀ ਹੈ ਵੀ ਜੇਕਰ ਸਮਾਜ ਨੇ ਇਹਨਾਂ ਨੂੰ ਅਲਾਓ ਕੀਤਾ ਹੈ, ਦੁਨੀਆ ਨੇ ਅਲਾਓ ਕੀਤਾ ਹੈ, ਕਾਨੂੰਨ ਅਲਾਓ ਕਰ ਰਿਹਾ, ਧਾਰਾ 370 ਜਿਹੜੀ ਆ ਹਟਾ ਦਿੱਤੀ ਗਈ ਹੈ, ਇਹ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਕਰਨਾ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨ। ਪਰ ਜਿਸ ਹੁਣ ਭੈਣ ਜੀ ਗੱਲ ਕਰ ਰਹੇ ਨੇ ਗੁਰਬਾਣੀ ਦੇ ਉੱਪਰ, ਜੇ ਗੋਰਜ ਗਿਆਨ ਦੀ ਗੱਲ ਕਰਦੇ ਨੇ, ਤੇ ਮੈਂ ਫਿਰ ਗੱਲ ਕਰ ਦੇਵਾਂਗਾ ਵੀ ਅਰਧ ਸਰੀਰੀ ਨਾਰ ਨਾ ਛੋਡਾ, ਵੀ ਜਿਹੜਾ ਔਰਤ ਹੈ ਨਾ, ਗੁਰਬਾਣੀ ਦੇ ਮੁਤਾਬਕ ਹਜ਼ਾਰਾਂ ਪ੍ਰਮਾਣ ਇੱਦਾਂ ਦੇ ਮਿਲਣਗੇ ਵੀ ਔਰਤ ਜਿਹੜੀ ਆ ਉਹ ਸਰੀਰ ਦਾ ਇੱਕ ਅੱਧਾ ਹਿੱਸਾ ਜਿਹੜਾ ਉਹਨੂੰ ਮੰਨਿਆ ਗਿਆ। ਸੋ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਹੈ ਵੀ ਜੇਕਰ ਸਾਰੇ ਕਬੀਰ ਸਾਹਿਬ ਦੀ ਵੀ ਭਿਕਸ਼ੂ ਬਣ ਜਾਵੇ, ਸਮਾਜ ਕਿਵੇਂ ਚੱਲੇਗਾ, ਜੇ ਸਾਰੇ ਸਮਲਿੰਗੀ ਬਣ ਗਏ ਤੇ ਇਹ ਸਮਾਜ ਕਿਵੇਂ ਚੱਲੇਗਾ? ਅਸੀਂ ਇਹ ਨਹੀਂ ਕਹਿੰਦੇ ਇਹਨਾਂ ਨੂੰ ਵੀ ਸਮਲਿੰਗੀਆਂ ਨੂੰ, ਮੈਂ ਸ਼ੁਰੂ ਤੋਂ ਕਿਹਾ ਵੀ ਸਤਿਕਾਰ ਦੇਣਾ ਸਾਡਾ ਫਰਜ਼ ਹੈ, ਰਿਸਪੈਕਟ ਦੇਣਾ ਸਾਡਾ ਫਰਜ਼ ਹੈ, ਜੋ ਕੁਦਰਤ ਦੇ ਵੱਲੋਂ ਇਹਨਾਂ ਨੂੰ ਜੋ ਮਿਲਿਆ ਉਹ ਕੁਦਰਤ ਵੱਲੋਂ ਸਰੀਰ ਮਿਲਿਆ, ਅਸੀਂ ਰਿਸਪੈਕਟ ਅੱਜ ਦੁਨੀਆ ਦੇ ਰਹੀ ਹੈ। ਪਰ ਨਾਲ ਨਾਲ ਜਿਹੜਾ ਸਾਡਾ ਦੇਖੋ ਧਰਮ ਜਿਹੜਾ ਨਾ, ਉਹ ਸਾਨੂੰ ਇਨਸਾਨੀਅਤ ਹੀ ਸਿਖਾਉਂਦਾ ਹੈ। ਜਿਵੇਂ ਭੈਣ ਜੀ ਨੇ ਗੱਲ ਕੀਤੀ ਹੈ ਵੀ ਆਪਾਂ ਜਿਹੜੇ ਸਭ ਤੋਂ ਪਹਿਲਾਂ ਇਨਸਾਨ ਬਣ ਜਾਈਏ, ਧਰਮ ਸਾਨੂੰ ਮਿਲਿਆ ਹੀ ਤਾਂ ਹੈ ਜੇ ਆਪਾਂ ਇਨਸਾਨ ਬਣ ਜਾਈਏ। ਪਰ ਜੇ ਆਪਾਂ ਇਨਸਾਨ ਬਣ ਕੇ ਇਨਸਾਨਤ ਦੀਆਂ ਕਦਰਾਂ ਕੀਮਤਾਂ ਦਾ ਇਹ ਘਾਣ ਕਰ ਰਹੇ ਹਾਂ ਤੇ ਫਿਰ ਉਹ ਇਨਸਾਨੀਅਤ ਕਿਸ ਕੰਮ ਦੀ ਹੈ? ਆਪਾਂ ਇਨਸਾਨ ਬਣ ਕੇ ਇਨਸਾਨ ਦੀ ਹੀ ਜਿਹੜੇ ਮਤਲਬ ਕੁਦਰਤ ਦੇ ਬਣਾਏ ਹੋਏ ਨਿਯਮਾਂ ਨੂੰ ਆਪਾਂ ਛਿੱਕੇ ਟੰਗ ਰਹੇ ਹਾਂ, ਉਹ ਫਿਰ ਇਨਸਾਨੀਅਤ ਕਿਹੜੇ ਕੰਮ ਦੀ ਹੈ? ਸੋ ਇਹਦੇ ਵਿੱਚ ਰਹਿਤ ਮਰਿਆਦਾ ਕਿਸੇ ਵੀ ਧਰਮ ਦੀ, ਭਾਵੇਂ ਮੈਂ ਸਿੱਖਾਂ ਦੇ ਧਰਮ ਦੀ ਨਹੀਂ ਕਹਿ ਰਿਹਾ, ਹਿੰਦੂਇਜ਼ਮ ਦੇ ਵਿੱਚ ਵੀ ਹੈ, ਕ੍ਰਿਸਚੀਅਨ ਠੀਕ ਹੈ ਨਾ, ਤੇ ਇਸਲਾਮ ਦੇ ਵਿੱਚ ਵੀ ਆ। ਸੋ ਉਹਨਾਂ ਗੱਲਾਂ ਨੂੰ ਧਿਆਨ 'ਚ ਰੱਖਿਆ ਜਾਵੇ ਤੇ ਬਾਕੀ ਜਿਹੜਾ ਆਪਣੀ ਜ਼ਿੰਦਗੀ ਜਿਵੇਂ ਜਿਉਣੀ ਚਾਹੁੰਦਾ, ਜਿਵੇਂ ਸਾਨੂੰ ਕੋਈ ਇਤਰਾਜ਼ ਨਹੀਂ। ਠੀਕ ਹੈ, ਡਾਕਟਰ ਪ੍ਰਗਟ ਜੀ ਤੁਹਾਡੇ ਕੋਲ ਇੱਕ ਵਾਰ ਫੇਰ ਆਵਾਂਗਾ। ਮੈਡੀਕਲ ਰਿਲੇਟਡ ਤੌਰ ਤੋਂ ਇੱਕ ਸਵਾਲ ਮੈਂ ਜ਼ਰੂਰ ਕਰਾਂਗਾ ਕਿ ਲੈਸਬੀਅਨ ਮੈਰਿਜ ਜਾਂ ਫਿਰ ਗੇ ਮੈਰਿਜ ਨੂੰ ਸਾਈਕੋਲੋਜੀਕਲ ਬੈਨੀਫਿਟ ਜਾਂ ਫਿਰ ਸਰੀਰ ਨੂੰ ਮਿਲਣ ਵਾਲੀ ਸੰਤੁਸ਼ਟੀ ਕਰਾਰ ਦਿੱਤਾ ਜਾ ਸਕਦਾ ਹੈ ਜਾਂ ਫਿਰ ਕੁਝ ਹੋਰ, ਕੀ ਨਾਂ ਦਿਓਗੇ? ਦੇਖੋ ਜਿਹੜਾ ਹੈਗਾ ਕੋਈ ਵੀ ਇਹ ਰੋਗ ਨਹੀਂ ਹੈ, ਪਹਿਲੀ ਗੱਲ ਤਾਂ ਨਾ ਕੋਈ ਸਾਈਕੋਲੋਜੀਕਲ ਰੋਗ ਆ, ਨਾ ਫਿਜ਼ੀਕਲ ਰੋਗ ਆ, ਨਾ ਕੋਈ ਹਾਰਮੋਨਲ ਪ੍ਰੋਬਲਮ ਹੈਗਾ। ਉਹਨਾਂ ਦਾ ਇੱਕ ਪਰਸਨਲ ਚੋਇਸ ਹੈ ਅਬਾਊਟ ਸੈਕਸ਼ੁਅਲਿਟੀ, ਜਿਹੜਾ ਇੱਕ ਪ੍ਰਾਈਵੇਟ ਇਸ਼ੂ ਹੁੰਦਾ। ਦੂਜੀ ਗੱਲ ਹੈਗੀ ਆ ਵੀ ਸਾਰਿਆਂ ਨੂੰ ਨਾ ਆਬਾਦੀ ਦੀ ਪਈ ਆ, ਪ੍ਰੋਕ੍ਰੀਏਸ਼ਨ ਦੀ ਪਈ ਆ। ਦੇਖੋ ਮੈਂ ਦੱਸਿਆ ਸੀ 3.5% ਹੈਗੇ ਆ, ਸੋ 96.5% ਤਾਂ ਸਾਡੇ ਵਰਗੇ ਆ ਜਿਨ੍ਹਾਂ ਨੇ ਵਿਆਹ ਵੀ ਕਰਾਉਣਾ, ਬੱਚੇ ਵੀ ਪ੍ਰੋਡਿਊਸ ਕਰ ਰਹੇ ਆ। ਸੋ ਸੰਸਾਰ ਦੀ ਆਬਾਦੀ ਕਿੱਥੇ ਰੋਕਣ ਨਹੀਂ ਲੱਗੀ, ਸਾਰੇ ਗੇ ਲੈਸਬੀਅਨ ਨਹੀਂ ਬਣਨ ਲੱਗੇ, ਇਹ ਡਰ ਹੈਗਾ, ਇਹ ਫੀਅਰ ਜਾਂ ਫੋਬੀਆ। ਦੂਜੀ ਗੱਲ ਫਿਰ ਮੈਂ ਦੱਸਿਆ ਸੀ ਵੀ ਦੇਰ ਇਜ਼ ਟੈਕਨੋਲੋਜੀ ਅਵੇਲੇਬਲ ਫੋਰ ਗੇ ਐਂਡ ਲੈਸਬੀਅਨ ਆਲਸੋ, ਵੀ ਅਗਰ ਉਹ ਬੱਚਾ ਚਾਹੁਣ ਤੇ ਆਪ ਦੇ ਹੀ ਸਪਰਮੀਆ ਇੱਕ ਤੋਂ ਕ੍ਰੀਏਟ ਕਰ ਸਕਦੇ ਆ। ਦੂਜੀ ਗੱਲ ਮੈਂ ਫੇਰ ਕਹਾਂਗਾ ਵੀ ਸਾਨੂੰ ਉਹਨਾਂ ਨੂੰ, ਮੈਂ ਮੇਰੇ ਹਿਸਾਬ ਦੇ ਨਾਲ, ਮੈਂ ਭਾਵੇਂ ਸਾਰਿਆਂ ਤੋਂ ਛੋਟਾ, ਭਾਵੇਂ ਗਿਆਨ ਦੇ ਹਿਸਾਬ ਦੇ ਨਾਲ, ਚਲੋ ਮੇਰੇ ਹਿਸਾਬ ਦੇ ਨਾਲ ਸਾਨੂੰ ਉਹਨਾਂ ਨੂੰ ਆਨੰਦ ਕਾਰਜ ਕਰਨ ਦੇ ਵਿੱਚ ਰੋਕ ਨਹੀਂ ਕਰਨੀ ਚਾਹੀਦੀ। ਔਰ ਮੈਂ ਫੇਰ ਦਾਅਵੇ ਦੇ ਨਾਲ ਕਹਿੰਦਾ ਇਹ ਪ੍ਰੋਗਰਾਮ ਜਦੋਂ ਅਸੀਂ ਕਈ ਦਹਾਕਾਂ ਬਾਅਦ ਕਰਾਂਗੇ, ਅਸੀਂ ਸੋਚਾਂਗੇ, ਅਸੀਂ ਵਿਚਾਰਾਂਗੇ, ਔਰ ਉਹਨਾਂ ਦਾ ਹੱਕ ਬਣਦਾ ਕਿਉਂ ਨਹੀਂ ਬਣਦਾ? ਗੁਰੂ ਕੀ, ਗੁਰੂ ਤੁਹਾਡਾ, ਗੁਰੂ ਸਾਰਿਆਂ ਦਾ, ਅਵਲ ਅੱਲਾ ਇੱਕ ਨੂਰ ਪਾਇਆ ਕੁਦਰਤ ਕੇ ਸੰਬੰਧ ਹੈ। ਔਰ ਜਿਹੜਾ ਗੁਰੂ ਹੈਗਾ ਉਹ ਸਿਰਫ ਸਿੱਖਾਂ ਦਾ ਨਹੀਂ ਹੈਗਾ, ਇਹ ਪੂਰੇ ਜਗਤ ਦਾ ਗੁਰੂ ਹੈਗਾ, ਇਹ ਅਸੀਂ ਕਿਉਂ ਉਹਨੂੰ ਕਲੋਜ਼ਡ ਦੇ ਵਿੱਚ ਰੱਖਣਾ ਚਾਹੁੰਦੇ ਹਾਂ? ਸੋ ਇਸ ਲਈ ਅਗਰ ਉਹਨਾਂ ਦਾ ਫੇਥ ਹੈਗਾ, ਉਹਨਾਂ ਦੀ ਸ਼ਰਧਾ ਹੈਗੀ ਸ਼ਬਦ ਗੁਰੂ ਦੇ ਵਿੱਚ, ਸੋ ਉਹਨਾਂ ਦਾ ਹੱਕ ਬਣਦਾ। ਔਰ ਸਾਨੂੰ ਇਹਨੂੰ ਰਿਵਾਈਜ਼ ਕਰਨਾ ਚਾਹੀਦਾ, ਰਿਵਿਊ ਕਰਨਾ ਚਾਹੀਦਾ। ਸਿੱਖ ਸਕਾਲਰ, ਮੈਡੀਕਲ ਡਾਕਟਰ, ਸਾਈਕੋਲੋਜਿਸਟ ਸਾਰੇ ਬੈਠ ਕੇ ਇਹਦੇ ਉੱਤੇ ਫਿਰ ਵਿਚਾਰ ਕਰਨ, ਫਿਰ ਰਿਵਿਊ ਕਰਨ, ਮੇਰੀ ਤਾਂ ਇਹੀ ਬੇਨਤੀ ਰਹੇਗੀ। ਬਿਲਕੁਲ, ਔਰ ਅਗਰ ਭਾਰਤ ਦੀ ਗੱਲ ਕਰੇ ਤਾਂ ਤੁਹਾਨੂੰ ਦੱਸੀ ਕਿ ਕਈ ਮੁਲਕਾਂ ਵਿੱਚ ਤਾਂ ਸਮਲਿੰਗੀ ਵਿਆਹ ਨੂੰ ਬਕਾਇਦਾ ਮਾਨਤਾ ਵੀ ਦਿੱਤੀ ਗਈ ਹੈ, ਕਈ ਤਰ੍ਹਾਂ ਦੀਆਂ ਸਹੂਲਤਾਂ ਵੀ ਸਮਲਿੰਗੀ ਜੋੜੇ ਨੂੰ ਆਮ ਲੋਕਾਂ ਵਾਂਗ ਹੀ ਮਿਲਦੀਆਂ ਨੇ। ਪਰ ਕੁਝ ਦਿਨ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਦਿੱਲੀ ਹਾਈ ਕੋਰਟ ਵਿੱਚ ਸਮਲਿੰਗੀ ਵਿਆਹ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਮਾਨਤਾ ਦੇਣ ਦੇ ਲਈ ਲਗਾਈ ਗਈ ਇੱਕ PIR ਸੁਣਵਾਈ ਦੇ ਦੌਰਾਨ ਭਾਰਤ ਦੀ ਕੇਂਦਰ ਸਰਕਾਰ ਨੇ ਦਿੱਲੀ ਹਾਈ ਕੋਰਟ ਨੂੰ ਦੱਸਿਆ ਸੀ, ਜੀ ਹਾਂ, ਭਾਰਤ ਦੀ ਕੇਂਦਰ ਸਰਕਾਰ ਨੇ ਦਿੱਲੀ ਹਾਈ ਕੋਰਟ ਨੂੰ ਦੱਸਿਆ ਸੀ ਕਿ ਸਮਲਿੰਗੀ ਵਿਆਹ ਨੂੰ ਭਾਰਤ ਦਾ ਕਾਨੂੰਨ, ਸਮਾਜ ਅਤੇ ਹੋਰ ਮੂਲ ਸਿਧਾਂਤ ਮਾਨਤਾ ਨਹੀਂ ਦਿੰਦੇ। ਜੀ ਹਾਂ, ਇਸ ਦੌਰਾਨ ਇਹ ਵੀ ਕਿਹਾ ਗਿਆ ਸੀ ਕਿ ਜਦੋਂ ਤੱਕ ਅਦਾਲਤ ਵੱਖ ਵੱਖ ਕਾਨੂੰਨਾਂ ਤੇ ਬਦਲਾਅ ਨਹੀਂ ਕਰਦੀ, ਉਸ ਸਮੇਂ ਤੱਕ ਅਜਿਹਾ ਨਹੀਂ ਕੀਤਾ ਜਾ ਸਕਦਾ। ਪਰ ਇਸ ਵਿੱਚ ਖਾਸ ਗੱਲ ਇਹ ਵੀ ਹੈ ਕਿ
साल 2018 में भारत में ही एक खास कानून बनाया गया सी जिसके चलते सबने की विवाह अपराध नहीं मनिया जा सकता, उसी कानून 377 आर्टिकल 377। इतने मैं अभिजीता सिंह जी तुम साड़ी आवाज अगर सुन पा रहे हो तो थोड़े तो अच्छे जानना चाहवा लगातार असी अमेरिका कैनेडा या इस तरह के जो होर वे मुल्क ने इन्होंने वाल तो असं गौर करते हैं कि अजे विह इतें प्रवानगी दी जाती है ठीक है, लेकिन जो असं भारत की गल करते हैं तो भारत में अजे विह हाला भी भावें कानून आर्टिकल बन चुका है 377 फिर भी कितना ना कि मन में जी कड़वाहट हले भी आती है क्योंकि असं हाले तक उस कानून दिलों नहीं अपना सके। की कहोगे बचित्र सिंह जी? लगता साड़ी आवाज बचित्र सिंह जी तक नहीं पहुंच रही है। यही सवाल जोड़ा है मैं पुष्पिंदर कौर जी तक करना चाहूंगा। पुष्पिंदर कौर जी की कहना चाहोगे इतने? दोबारा कहो तुसी, मैं सुन नहीं रही सी, दोबारा कहो। पुष्पिंदर कौर जी लगातार जिवें कि हर जगह ते कानून तो बनाए गए ने और इन्हां नूं वक्त-वक्त सहूलतां भी देण दे दावे किए जांदे ने समलिंगी रिश्तियां नूं, पर हाले तक दिलों में कड़वाहट हाले भी हैगी है, कड़वाहट दूर नहीं हुई। जदों भी अजिहियां खबर सामने आउंदियां ने किते ना किते अजिहे लोग ट्रॉल जरूर होंदे ने। की कहोगे? सो इस तरह के जब भी समाज दे विच कोई चेंज आती है ना, कोई बदलाहट आती है, कई लोगों का मन दुखदा है, मन उदास हुंदा है, रोस हुंदा है, उन्हां दे विच रोस जागदा है, तो ये कभी भी शायद नहीं होएगा कि 100% इन्हां दी एक्सेप्टेंस होएगी साडे मनां दे विच। पर इहदे नाल मेरे ख्याल हुण देखो अमरीका दे विच भी ये विआह 100% लीगल है ठीक है, पर 61% लोग मनते हैं कि हाँ इन्हों हक होना चाहिए, इन्हों बराबर के हक मिलने चाहिए ने कि अपनी जिंदगी जिस तरह जी सकन, अमरीका वर्गे देश के दे भी। सो जे आप सोचते हाँ कि इन्हों किसी नूं भी, किसी भी तुसी होर जाति दे लोकां नूं देखो, अफ्रीकन अमेरिकन ने साडे राइट, हुण उहनां नूं पूरे हक ने, इंसान ने उह वी साडे, पर उहनां दे किन्ने कु उहनां नूं पूरे हक मिल रहे ने? नहीं मिल रहे। सो जिहड़ी भी मिनोरिटी हुंदी है ना, सिखां नूं किन्ने हक मिलदे? नहीं मिलदे। असीं मेजोरिटी दे विच मिनोरिटी बैठे हां, असीं किन्ना रोंदे हां, किन्ने औखे हुंदे हां कि सानूं भारत विच पूरे हक नहीं मिलदे, अमरीका विच हक नहीं मिलदे, कनेडा च हक नहीं मिलदे। जिहड़े भी मिनोरिटी लोक होणगे ਹੋਣਗੇ ਹੀ ਹੋਣਗੇ, ਉਹਨਾਂ ਤੇ ਔਕੜਾਂ ਆਉਣਗੀਆਂ ਹੀ ਆਉਣਗੀਆਂ, ਕਿਉਂਕਿ ਸਾਡੇ ਦਿਲ ਕਦੀ ਇੰਨੇ ਵਿਸ਼ਾਲ ਹੋ ਨਹੀਂ ਸਕਦੇ ਕਿ ਅਸੀਂ ਜਿਹੜੇ ਮਿਨੋਰਟੀ ਲੋਕ ਨੇ, ਜਿਹੜੇ ਸਾਡੇ ਨਾਲੋਂ ਵੱਖਰੇ ਨੇ, ਜਿਹੜੇ ਸਾਡੇ ਤਰਾਜ਼ੂ ਦੇ ਪੂਰੇ ਨਹੀਂ ਉਤਰਦੇ, ਉਹਨਾਂ ਨੂੰ ਅਸੀਂ ਪੂਰਾ ਹੱਕ ਦੇ ਸਕੀਏ, ਉਹਨਾਂ ਨੂੰ ਪੂਰੀ ਥਾਂ ਦੇ ਸਕੀਏ, ਉਹਨਾਂ ਨੂੰ ਪੂਰਾ ਸਨਮਾਨ ਦੇ ਸਕੀਏ। ਇਹ ਸਾਡੀ ਕਮੀ ਹੈਗੀ ਹੈ ਕਿਉਂਕਿ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ, ਕਿਉਂਕਿ ਅਸੀਂ ਉਹਨਾਂ ਦੇ ਵਿੱਚ ਇਨਸਾਨ ਅਸੀਂ ਰੱਬ ਨਹੀਂ ਦੇਖਦੇ। ਅਸੀਂ ਸੋਚਦੇ ਹਾਂ, ਹਾਲੇ ਵੀ ਸੋਚਦੇ ਹਾਂ ਕਿ ਉਹ ਮੇਰੇ ਵਰਗੇ ਕਿਉਂ ਨਹੀਂ, ਉਹ ਕਿਉਂ ਨਹੀਂ ਕਰ ਰਹੇ ਜੋ ਮੈਂ ਕਰ ਰਹੀ ਹਾਂ, ਕਿਉਂਕਿ ਮੈਂ ਤਾਂ ਨੋਰਮਲ ਹਾਂ, ਪਰ ਉਹ ਨੋਰਮਲ ਨਹੀਂ ਹੈ। ਸੋ ਅਨਫੋਰਚੁਨੇਟਲੀ ਜਦ ਤੱਕ ਉਹ ਮਿਨੋਰਟੀ ਰਹਿਣਗੇ ਤਦ ਤੱਕ ਉਹ ਟ੍ਰੋਲ ਹੁੰਦੇ ਹੀ ਰਹਿਣਗੇ, ਤਦ ਤੱਕ ਉਹਨਾਂ ਦੇ ਉੱਤੇ ਅਟੈਕ ਹੁੰਦੇ ਹੀ ਰਹਿਣਗੇ, ਤਦ ਤੱਕ ਉਹਨਾਂ ਦੀ ਅਪੋਜੀਸ਼ਨ ਹੁੰਦੀ ਰਹੇਗੀ, ਜਿਵੇਂ ਹਾਲੇ ਵੀ ਔਰਤਾਂ ਦੀ ਅਪੋਜੀਸ਼ਨ ਹਾਲੇ ਵੀ ਹੁੰਦੀ ਹੈ। ਹਿਲਰੀ ਕਲਿੰਟਨ ਸਾਡੀ ਪ੍ਰੈਜੀਡੈਂਟ ਕਿਉਂ ਨਹੀਂ ਬਣ ਸਕੀ? ਕਿਉਂਕਿ ਉਹ ਔਰਤ ਸੀ। ਸੋ ਇਸ ਕਰਕੇ ਅਨਫੋਰਚੁਨੇਟਲੀ ਹੋ ਸਕਦਾ ਹੈ ਵਾਹਿਗੁਰੂ ਕਦੀ ਸਾਰੀ ਸਾਰੀ ਮਨੁੱਖਤਾ ਨੂੰ ਸਮਰਥ ਬਖਸ਼ਣ ਕਿ ਅਸੀਂ ਇੰਨਾ ਵੱਡਾ ਜਿਗਰਾ ਕਰ ਸਕੀਏ ਕਿ ਅਸੀਂ ਦੂਸਰਿਆਂ ਨੂੰ ਆਪਣੇ ਬਰਾਬਰ ਸਮਝ ਸਕੀਏ, ਦੂਸਰਿਆਂ ਨੂੰ ਆਪਣੇ ਸੇਮ ਭਾਵ ਨਾਲ ਦੇਖ ਸਕੀਏ ਤੇ ਪਿਆਰ ਕਰ ਸਕੀਏ, ਕਿਉਂਕਿ ਗੁਰੂ ਜੀ ਨੇ ਪਿਆਰ ਦੇ ਦਾ ਬੜਾ ਵੱਡਾ ਉਹਨਾਂ ਨੇ ਅਹੁਦਾ ਦਿੱਤਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਆਪਣੇ ਆਪ ਨੂੰ ਹੀ ਨਹੀਂ ਕਰਨਾ, ਆਪਣੇ ਬੱਚਿਆਂ ਨੂੰ ਹੀ ਨਹੀਂ ਕਰਨਾ, ਦੂਸਰਿਆਂ ਨੂੰ ਸੇ ਪਿਆਰ ਦੀ ਨਜ਼ਰ ਨਾਲ ਦੇਖੀਏ ਕਿ ਇਹਨਾਂ ਵਿੱਚ ਵੀ ਰੱਬ ਵਸਦਾ। ਜੇ ਅਸੀਂ ਡਰਦੇ ਹਾਂ ਕਿ ਉਹ ਸਾਰੇ ਸਮਲਿੰਗੀ ਹੋ ਜਾਣਗੇ ਤਾਂ ਸਾਡੇ ਮਨ ਵਿੱਚ ਕਿਧਰੇ ਨਾ ਕਿਧਰੇ ਇਹ ਗੱਲ ਹੈ ਕਿ ਉਹ ਸਮਲਿੰਗੀ ਹੋਣਾ ਤੇ ਬਹੁਤ ਵਧੀਆ ਗੱਲ ਹੈ ਕਿ ਕਿਧਰੇ ਸਾਰੀ ਦੁਨੀਆ ਹੀ ਨਾ ਹੋ ਜਾਵੇ, ਅਸੀਂ ਇਹਨਾਂ ਨੂੰ ਰੋਕੀਏ ਰਾਈਟ। ਉਹ ਉਹਨਾਂ ਦੀ ਜੋ ਉਹਨਾਂ ਨੇ ਉਹਨੂੰ ਵਾਹਿਗੁਰੂ ਨੇ ਬਣਾਇਆ, ਆਈ ਥਿੰਕ ਉਹਨਾਂ ਤੇ ਸਾਨੂੰ ਉਸ ਤੇ ਛੱਡ ਦੇਣਾ ਚਾਹੀਦਾ ਕਿ ਇਹ ਸਾਡੀ ਇੱਛਾ ਨਹੀਂ ਹੈ, ਉਹਨਾਂ ਦੀ ਇੱਛਾ, ਜੋ ਵਾਹਿਗੁਰੂ ਉਹਨਾਂ ਨੇ ਬਣਾਇਆ ਉਸ ਤਰ੍ਹਾਂ ਹੀ ਉਹ ਐਕਟ ਕਰ ਰਹੇ ਨੇ, ਉਸ ਤਰ੍ਹਾਂ ਹੀ ਉਹਨਾਂ ਦੇ ਐਕਸ਼ਨ ਨੇ। ਅਸੀਂ ਪੱਤਾ ਨਹੀਂ ਹਿੱਲ ਸਕਦਾ ਇੱਕ ਹੁਕਮ ਤੋਂ ਬਿਨਾਂ, ਤੇ ਉਹ ਸਮਲਿੰਗੀ ਕਿਉਂ ਹੋ ਸਕਦੇ ਨੇ ਜਦ ਤੱਕ ਉਹਨਾਂ ਦਾ ਹੁਕਮ ਨਹੀਂ, ਜਦ ਤੱਕ ਉਹਨਾਂ ਨੂੰ ਵਾਹਿਗੁਰੂ ਨੇ ਇਸ ਤਰ੍ਹਾਂ ਨਹੀਂ ਬਣਾਇਆ? ਤਾਂ ਬਿਲਕੁਲ। ਔਰ ਅੱਜ ਨਜ਼ਰੀਆ ਵਾਕਈ ਤੁਹਾਡੇ ਤੋਂ ਸਲਾਹਾਂ ਲੈਣੀਆਂ, ਤੁਹਾਡਾ ਨਜ਼ਰੀਆ ਅੱਜ ਦੁਨੀਆ ਦੇ ਸਾਹਮਣੇ ਰੱਖਣਾ ਬੜਾ ਜ਼ਰੂਰੀ ਸੀ, ਕਿਉਂਕਿ ਅਜਿਹੀਆਂ ਜਦੋਂ ਤਸਵੀਰਾਂ ਆਉਂਦੀਆਂ ਨੇ ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਟ੍ਰੋਲ ਵੀ ਹੁੰਦੀਆਂ ਨੇ, ਲੋਕੀ ਇਹਨਾਂ ਦੀ ਹਮਾਇਤ ਵਿੱਚ ਵੀ ਖੜੇ ਹੁੰਦੇ ਨੇ, ਪਰ ਅਸਲ ਇੱਥੇ ਅੱਜ ਗੱਲ ਕਰਨ ਦੀ ਜੋ ਜ਼ਰੂਰਤ ਹੈ ਉਹ ਇਹ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਗਾਤਾਰ ਜੋ ਨਿਰਾਦਰ ਹੋ ਰਿਹਾ ਹੈ ਉਸ ਨਿਰਾਦਰ ਨੂੰ ਕਿਵੇਂ ਰੋਕਿਆ ਜਾਏ। ਵੱਖ ਵੱਖ ਸਾਡੇ ਖਾਸ ਜਿਹੜੇ ਮਹਿਮਾਨ ਜੁੜੇ ਸਨ ਉਹਨਾਂ ਦਾ ਇੱਕ ਵਿਸ਼ਾ ਜ਼ਰੂਰ ਸੀ, ਭਾਵੇਂ ਤੁਸੀਂ ਸਮਲਿੰਗੀ ਹੋ ਜਾਂ ਨਹੀਂ ਹੋ, ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਜੇਕਰ ਤੁਸੀਂ ਹੋ ਤਾਂ
एक सिखां दी जिहड़ी कदरां कीमतां ने जो धर्म साडा कहिंदा उस दे अनुसार जरूर चलो। बहुत बहुत शुक्रिया अदा करना चाहवांगा मैं डॉक्टर प्रगट सिंह भुरजी साहब, बरजिंदर सिंह परवाना साहब, बचित्र सिंह जी अते नाल ही पुष्पेंद्र कौर जी, बहुत बहुत शुक्रिया तुहाडा तुहाडा नजरिया देण दे लई। और जेकर मेरे दर्शक अपना नजरिया देना चाहते हैं तो जरूर तुसी सानू ईमेल कर सकते हो, साडा ईमेल पता नोट कर लो info@cktimetv.com। तुसी मेरे व्हाट्सएप नंबर आई भी मैनू संपर्क कर सकते हो, मेरा व्हाट्सएप नंबर है +1 209 275 3038 और मेरा फेसबुक पेज है @भलिंदर ऑफिशियल। बहुत बहुत शुक्रिया प्रोग्राम नजरिया विच मेरा साथ देने के लिए, धन्यवाद।